चौथा, मनमुख प्राणी मुगध है, नामहीन परमाए। मुगध का मतलब बेसमझ, कमला, मूर्ख। नामहीन का मतलब नाम तो हीना, यानी जो रब्बी रजा दे विच नहीं तुरदा, रब्बी गुणा का जो धारनी नहीं है। परमाए का मतलब भटकदा है। मनमुख तो भाव आप खुदरा, जो आप खुदरा प्राणी है, मनुख है, वो मूर्ख है। प्रभु दे हुक्म नु भुला के भटकदा फिरदा है, रब्बी गुणा नु छड़ के भटकदा है। ओदे मन दे अंदर कदे भी टिकाव नहीं आउंदा। हुण मूर्ख नु समझ लेना, मूर्ख दीआं दो तीन कैटेगरीज हुंदीआं ने, जिस करके असीं समझ सकीए कि मूर्ख किते असीं खुद भी ते नहीं। मूर्ख शब्द दे विद्वानां ने कुछ अर्थ कीते ने, मूंह रख, जिहड़ा मूंह ही मूंह रखदा है। मूंह रख दा मतलब जिसने मूंह ही मूंह रखिया, खान खान रखिया है, करदा कुछ नहीं है, यानी विषय विकार भोगदा है, ते ओदी जिंदगी दा समाज नूं कोई लाभ नहीं। किसे वास्ते उसने, दुनिया वास्ते, समाज वास्ते कुछ नहीं कीता, खान खान रखिया बस, कोई चंगी सोच नहीं। दूजा मूर्ख, मूंह रख, जिसने मूंह मूंह रखे है, भाव बोलदा बहुत कुछ है लेकिन करनी नहीं है। कथनी कथनी है, जबान जबान चलांदा है लेकिन करनी नहीं। कथनी और करनी विच फर्क है, गल्लां गल्लां करदा है, विहार दे अंदर कुछ नहीं है। ते तीजी कैटेगरी दी है मूर्ख दी है, मूंह रख, जो मूंह रखनियां गल्लां करदा है, भाव सच्चे नूं सच्चा नहीं कहिंदा, झूठे नूं झूठा नहीं कहिंदा। तुहाड़े सामने आया, तुहाड़ी सिफत, तुसी गए, तुहाड़ी निंदिया शुरू, दूजे दी सिफत, मूंह रखनी करनी, सच नूं सच ना कहना, झूठ नूं झूठ ना कहना, वो बंदा मूर्ख है। ते मूर्ख दा मतलब ये भी हुंदा है जिस दी जिंदगी दा कोई उच्चा सुच्चा गोल नहीं है, आदर्श नहीं, उच्चा गोल नहीं है, और वो बिना गोल तो इस दुनिया दे अंदर भटकदा फिरदा है, वो कमला है, जो रब्बी रजा दे अंदर नहीं तुरदा, रब्बी गुणा का तार नहीं हुंदा, वो भटकदा फिरदा है, मन दे पिछे तुरन वाला, वो बंदा मूर्ख है, बेसमझ है। बिन गुर मनुआ ना टिके, फिर जूनी पाए। गुरु तो बिना मन टिकदा नहीं, मन टिकाव विच नहीं हुंदा। गुरु तो बिना सानू गोल का नहीं पता लगता कि साडा गोल है सच्यार होना। गुरु दे ज्ञान तो बिना असीं अपने गोल ते टिके रह नहीं सकते, क्योंकि उहदे वास्ते साडे कोल ज्ञान चाहीदा है, विवेक बोध चाहीदी है, कॉमन सेंस चाहीदी है, बंदे कोल अपने गोल बारे जानकारी होवे, उस गोल दे उत्ते ज्ञान करके बंदा टिके रह सकेगा। ते जिस दे कोल ज्ञान नहीं, जिसका कोई गोल नहीं, उसका मन जिहड़ा है ना, वो भटकदा फिरदा है, कदे एक पासे, कदे दूजे पासे, कदे तीजे पासे, चौथे पासे। गुरु तो बिना मन टिकदा नहीं। फिर जूनी पाए, इथे जूनी का मतलब है पशु बिरतियां, मुड़ मुड़ के जिहड़ा ओहदा मन है वो पशु बिरतियां दे विच पैंदा है। जिवें आपां पहला कई बार विचार कर चुके हां, जो लोभ है वो कुत्ते का प्रतीक है, ते जदों बंदे दी बिरती लोभ दे अंदर चली गई, वो कुत्ते वाली बिरती विच चली गई, पशु बिरती। जदों बंदा अमोड़ हो जांदा है, किसी की गल नहीं मानता, समाज के कानून तोड़ता है, धर्म के कानून तोड़ता है, राजनीतिक या किसी देश के कानून तोड़ता है, परिवारों की मान मर्यादा तोड़ता है, तो उन्हें अमोड़ कहते हैं, अमोड़ झोटा, उदों उहदी झोटे वाली बिरती बन जाती। जदों एवें ही लोगों को परेशान करता फिरता है, खोते वाली बिरती है। जदों बेगाने बच्चों के हक अपने बच्चों वास्ते खा जाता है, उदों सूर वाली बिरती है। इस तरह गुरु तो बिना जिहड़ा मन है वह टिकता नहीं, ते मन जिहड़ा है उहदा बार बार जूनी पाए दा मतलब पशु बिरतियां दे विच पिया रहिंदा है, उहदे अंदर पशु बिरतियां पैदा होई रहिंदियां ने, उहदा मन इंसानियत ते टिकता नहीं। हर प्रभ आप दयाल होए होहे, तां सतगुर मिलिया आए। जे हरी आप मेहर करे तां सतगुर मिल पैंदा है, ते फिर इहदा जिहड़ा मन है वह टिक जाता है, यानी रब्बी मेहर दे नाल जदों गुरु का मिलाप हुंदा है, ये गुरु के चरणों की शरण में जाता है,
गुरु के दसे राह ते तुरदा है, गुरु ज्ञान मुताबक जिंदगी जींदा है, तां फिर ये मन जिहड़ा है सच ते टिक जांदा है। क्योंकि गुरु ज्ञान राही ये विचार करता है कि जो मैं कर्म करन लगा इसका रिजल्ट की निकलेगा। सच बोल रहा, झूठ बोल रहा, दया कमा रहा, कठोरता कमा रहा, मेरे इस कर्म का रिजल्ट की निकलेगा। ते जिस कर्म का रिजल्ट बुरा निकलना है, दुखदाई निकलना है, फिर वो गुरु के ज्ञान का धारनी मनुख ऐसा कर्म करेगा नहीं। तो जो मन है वह सच के उत्ते टिकया रहेगा, अपने गोल से टिकया रहेगा। यानी जे असी मन नूं टिकाणा चाहते हैं किसी गोल से, तो सानू गुरु ज्ञान की जरूरत पवेगी। गुरु ज्ञान मुताबक जिंदगी जीव्या ही साडा मन टिक सकता है, नहीं तो विकारां दे अंदर भटकता रहेगा। जन नानक नाम सलाह तू जन्म मरण दुख जाए। जन्म मरण का इत्थे मतलब है जन्म तो लैके मरण तक का दुख, जन्म तो मरण तक का दुख, सारी जिंदगी का दुख। नाम सलाह तू, सलाह का मतलब सिफत सलाहकार, नाम का मतलब प्रभु, नाम का मतलब रब का हुक्म। ता हे नानक आख के तू प्रभु की सिफत सलाहकार, रब दे गुण गा, रब दे गुणा का धार नहीं हो। जन्म मरण दुख जाए, जन्म तो लैके मरण तक का तेरा दुख जड़ा चला जाएगा। जन्म तो लैके मरण तक मीन्स सारी जिंदगी का दुख खत्म हो जाएगा जे तू रबी सिफत सलाह करेगा। जिन्हें भी साड़ी जिंदगी विच दुख ने वो औगणा करके, वो नैगेटिव थिंकिंग करके ने, चाहे वो मेरी नकारात्मक सोच करके ने, जा किसी होर दी नकारात्मक सोच करके मेरे जीवन विच दुख आ गए। वो दुख जेड़े ने वो नकारात्मक सोच करके ने, नैगेटिविटी करके, माड़े कम्मां करके, शुभ गुणा करके कदे जिंदगी विच दुख नहीं आउंदा। ता जे जन्म तो लैके मरण तक जो जीवन मिलिया है, जे दे विच बंदा शुभ गुणा दा धार नहीं रहे, सच दे नाल जुड़िया रहे, ता जिंदगी दे अंदर दुख नहीं आएगा। महला चौथा, गुर सालाही अपना बहुविध रंग सुभाए। इत्थे सालाही शब्द नाल बिंदी लगा के पढ़ांगे। सालाही मैं सलाह, फर्स्ट परसन दी गल है। बहुविध दा मतलब बहुत तरीकियां नाल, रंग का मतलब प्यार विच, ते सुभाए का मतलब सुभावक प्यार, बनौटी प्यार नहीं, बद्दा चट्टी नहीं। कई बार हुंदा है बंदा किसी का सत्कार कर रहा हुंदा है, पर वो बद्दा रुद्दा कर रहा हुंदा, दिल विच प्यार नहीं हुंदा। जिवें कई बार बिना बुलाए मेहमान आ जाण ना घर विच, ते उन्हां नूं रखण ते वी जी नहीं करदा, जी नहीं हुंदा कि साडे घर रहण, साडे घर आउंदे मन नहीं सी, पर हुण बिना बुलाया तो आ गए, ते वो वापस भी नहीं जा सकते, रात भी पई हुई है। तो हुण उन्हां नूं फिर रोटी पानी खुआना ही पैना है, घर ठहराना ही पैना है, लेकिन अंदर दिली प्यार नहीं हुंदा। बद्दा रुद्दा बंदा ठहरांदा है, तां जो बद्दा रुद्दा है ना, उहदे विचों खुशी नहीं उपजदी। बेशक बंदा काम ते कर रहा है, हुण जिस घर दे विच भी रात नूं मेहमान आ गए, ते वह उन्हां नूं ठहराना नहीं चाहते, लेकिन ठहराना पै रहा है, रोटी पानी बनानी पै रही है। हुण जिहड़ी भी भैण या वीर बना रहा है, बना ते रहा है, पर उहदे मन दे अंदर खुशी नहीं है, परेशान है, वह संताप हंडा रहा है। हालांकि रोटी पानी बना के दे रहा है, पर अंदरों दुखी है। पर कुछ लोग ऐसे ने जिन्हां नाल प्यार हुंदा है, आप बुलाई दा, उन्हां वास्ते रोटी पानी बनाई दी है। कई बार कोई बंदा बीमार भी हुंदा है, लेकिन वह बड़ी खुशी दे नाल बना रहा हुंदा, उहनूं खुशी हुंदी है, वह बीमार हुंदिया होया भी खुशी मान रहा है। गल दिली प्यार दी, बद्दे रुद्दे दी नहीं। तां गुर सालाही अपना, गुरु जी कहिंदे ने मन लोचदा कि मैं अपने गुरु की सिफत सलाह करा, गुण गावा, गुरु की रजा दे विच तुरां, बहुत वलवलियां दे नाल ते प्यारे सतगुरु के प्यार विच लीन हो के दिली खुशी दे नाल मैं गुरु की सिफत सलाह करा, गुरु के गुणा का धार नहीं होगा। तो जदों असी गुरमत अनुसार दिली प्यार दे नाल जिंदगी जीवांगे, तो साडी जिंदगी के अंदर खुशी पैदा होगी, संतोख पैदा होगा, साढ़े अंदर पॉजिटिविटी आएगी, सकारात्मकता आएगी, इंसानियत पैदा होगी। इसलिए दिली प्यार दे नाल मैं अपने गुरु की सिफत सलाह करा, भाव मैं गुरु के दसे
ਰਾਹਾਂ ਤੇ ਤੁਰਾਂ। ਸਤਿਗੁਰ ਸੇਤੀ ਮਨ ਰਤਾ, ਇਹਨੂੰ ਰਤਾ ਨਹੀਂ ਪੜ੍ਹਨਾ। ਜੇ ਪੋਲਾ ਪੜਾਂਗੇ ਨਾ ਰਤਾ, ਤਾਂ ਉਹਦਾ ਮਤਲਬ ਹੋ ਜਾਏਗਾ ਥੋੜਾ ਜਿਹਾ। ਇੱਥੇ ਸ਼ਬਦ ਹੈ ਰਤਾ, ਰਤਾ ਦਾ ਮਤਲਬ ਰੰਗਿਆ ਜਾਣਾ, ਸੇਤੀ ਦਾ ਮਤਲਬ ਨਾਲ। ਸਤਿਗੁਰ ਸੇਤੀ ਮਨ ਰਤਾ, ਮੇਰਾ ਮਨ ਪਿਆਰੇ ਸਤਿਗੁਰ ਦੇ ਨਾਲ ਰੰਗਿਆ ਗਿਆ ਹੈ ਪਿਆਰ ਵਿੱਚ। ਤੇ ਦੇਖੋ ਰੰਗਿਆ ਕਿਹੜਾ ਕੱਪੜਾ ਜਾਂਦਾ ਹੈ, ਜਿਸ ਕੱਪੜੇ ਦੇ ਅੰਦਰ ਪਾਣੀ ਪ੍ਰਵੇਸ਼ ਕਰ ਜਾਏ ਅੰਦਰ ਤੱਕ। ਜੋ ਵਾਟਰਪਰੂਫ ਕੱਪੜਾ ਹੈ ਰੰਗਿਆ ਨਹੀਂ ਜਾਏਗਾ, ਕੱਪੜਾ ਤਾਂ ਰੰਗਿਆ ਜਾਂਦਾ ਹੈ ਕਿਉਂਕਿ ਪਾਣੀ ਰੰਗ ਵਾਲਾ ਉਹਦੇ ਅੰਦਰ ਤੱਕ ਪ੍ਰਵੇਸ਼ ਕਰ ਜਾਂਦਾ ਹੈ, ਇਸ ਕਰਕੇ ਕੱਪੜਾ ਰੰਗਿਆ ਜਾਂਦਾ ਹੈ। ਤੇ ਜਿਸ ਮਨ ਦੇ ਅੰਦਰ, ਸੋਚ ਦੇ ਅੰਦਰ ਬਾਣੀ ਅੰਦਰ ਪ੍ਰਵੇਸ਼ ਕਰ ਜਾਏਗੀ, ਸੱਚ ਅੰਦਰ ਪ੍ਰਵੇਸ਼ ਕਰੇਗਾ, ਉਹ ਮਨ ਵੀ ਰੰਗਿਆ ਜਾਏਗਾ। ਮਨ ਰੰਗਣ ਦਾ ਮਤਲਬ ਹੈ ਕਿ ਹੁਣ ਮੈਂ ਮਨ ਬਚਨ ਕਰਮ ਕਰਕੇ ਰੱਬੀ ਗੁਣਾਂ ਦਾ ਧਾਰਨੀ ਆ, ਅੰਦਰ ਪ੍ਰੀਤ ਹੈ, ਮੇਰਾ ਮਨ ਸਤਿਗੁਰ ਦੇ ਪ੍ਰੇਮ ਨਾਲ ਰੰਗਿਆ ਗਿਆ। ਰੱਖਿਆ ਬਣਤ ਬਣਾਏ, ਬਣਤ ਦਾ ਮਤਲਬ ਹੁੰਦਾ ਹੈ ਬਣਤਰ ਸਵਾਰਨਾ, ਤੇ ਗੁਰੂ ਨੇ ਮੇਰੇ ਮਨ ਨੂੰ ਐਨ ਸਵਾਰ ਬਣਾ ਦਿੱਤਾ ਹੈ, ਗੁਰੂ ਨੇ ਮੇਰੇ ਮਨ ਨੂੰ ਸਵਾਰ ਕੇ ਰੱਖਿਆ ਹੋਇਆ ਹੈ। ਹੁਣ ਮੇਰੇ ਮਨ ਦੇ ਅੰਦਰ ਕੋਈ ਦੋਸ਼ ਨਹੀਂ, ਮੇਰਾ ਮਨ, ਮੇਰੀ ਸੋਚ ਸੰਵਰੀ ਹੋਈ ਹੈ। ਜੋ ਗੁਰੂ ਦੇ ਦੱਸੇ ਰਾਹ ਤੇ ਮਨ ਤੁਰੇਗਾ ਨਾ ਬੰਦਾ, ਉਹਦਾ ਮਨ ਸੰਵਰਿਆ ਹੋਏਗਾ। ਵਿਗੜੇ ਹੋਏ ਮਨ ਦੀ ਕੀ ਨਿਸ਼ਾਨੀ ਹੈ? ਵਿਗੜੇ ਹੋਏ ਮਨ ਅੰਦਰ ਕਦੇ ਈਰਖਾ ਪੈਦਾ ਹੋ ਜਾਏਗੀ, ਕਦੇ ਉਹ ਨਿੰਦਾ ਚੁਗਲੀ ਕਿਸੇ ਦੀ ਕਰੇਗਾ, ਬੁਰਿਆਈਆਂ ਪੈਦਾ ਹੋ ਜਾਣਗੀਆਂ, ਝੂਠ ਬੋਲੇਗਾ, ਇਹ ਵਿਗੜੇ ਹੋਏ ਮਨ ਦੀ ਨਿਸ਼ਾਨੀ ਹੈ, ਟਿਕੇਗਾ ਨਹੀਂ। ਇਹ ਸਮਰੇ ਹੋਏ ਮਨ ਦੀ ਨਿਸ਼ਾਨੀ ਹੈ ਕਿ ਉਹਦੇ ਅੰਦਰ ਹਮੇਸ਼ਾ ਗੁਣ ਰਹਿਣਗੇ, ਗੁਣਾਂ ਵਾਲੀ ਸੋਚ ਹੋਏਗੀ, ਉਹ ਸੱਚ ਤੋਂ ਪਾਸੇ ਨਹੀਂ ਜਾਏਗਾ। ਮੇਰੇ ਗੁਰੂ ਨੇ ਮੇਰੇ ਮਨ ਨੂੰ ਸਵਾਰ ਕੇ ਰੱਖਿਆ ਹੋਇਆ ਹੈ। ਜਿਹਵਾ ਸਾਲਾਹ ਨ ਰੱਜਈ, ਹਰ ਪ੍ਰੀਤਮ ਚਿਤ ਲਾਏ। ਜਿਹਵਾ ਦਾ ਮਤਲਬ ਜਵਾਨ। ਹੁਣ ਜਿਹਦਾ ਮਨ ਰੰਗਿਆ ਜਾਂਦਾ ਹੈ ਉਹਦੀ ਨਿਸ਼ਾਨੀ ਕੀ ਹੈ? ਜਿਹਵਾ ਸਾਲਾਹ ਨ ਰੱਜਈ, ਮੇਰੀ ਜਵਾਨ ਰੱਬ ਦੇ ਗੁਣ ਗਾ ਗਾ ਕੇ ਰੱਜਦੀ ਨਹੀਂ, ਗੁਰੂ ਦੀਆਂ ਸਿਫਤਾਂ ਕਰ ਕਰਕੇ ਰੱਜਦੀ ਨਹੀਂ। ਭਾਵ ਕਿ ਮੈਂ ਜ਼ਬਾਨ ਦੇ ਨਾਲ ਰੱਬੀ ਗੁਣ ਗਾਉਂਦਾ ਹਾਂ, ਗੁਣਗਾਨ ਦਾ ਮਤਲਬ ਮੈਂ ਗੁਣਾਂ ਦੀ ਗੱਲ ਕਰਦਾ ਹਾਂ, ਜ਼ਬਾਨ ਦੇ ਨਾਲ ਮੈਂ ਰੱਬੀ ਰਜ਼ਾ ਦੀ ਗੱਲ ਕਰਦਾ ਹਾਂ, ਜ਼ਬਾਨ ਦੇ ਨਾਲ ਮੈਂ ਗੁਰਮਤ ਦੀ ਗੱਲ ਕਰਦਾ ਹਾਂ, ਜ਼ਬਾਨ ਦੇ ਨਾਲ ਮੈਂ ਪਿਆਰ ਵਾਲੇ ਬੋਲ ਬੋਲਦਾ ਹਾਂ, ਜ਼ਬਾਨ ਦੇ ਨਾਲ ਮੈਂ ਸਕਾਰਾਤਮਕ ਬੋਲ ਬੋਲਦਾ ਹਾਂ, ਜ਼ਬਾਨ ਦੇ ਨਾਲ ਮੈਂ ਐਸੇ ਬੋਲ ਬੋਲਣਾ ਜਿਸ ਦੇ ਨਾਲ ਕਿਸੇ ਨੂੰ ਖੁਸ਼ੀ ਮਿਲੇ, ਮੈਨੂੰ ਵੀ ਔਰ ਕਿਸੇ ਨੂੰ ਵੀ, ਔਰ ਹਰ ਵਕਤ ਮੈਂ ਪ੍ਰਭੂ ਦੀ ਸਿਫਤ ਸਲਾਹ ਕਰ ਰਿਹਾ ਹਾਂ, ਰੱਬੀ ਗੁਣਾਂ ਦੀ ਗੱਲ ਕਰਦਾ ਹਾਂ। ਤੇ ਐਸਾ ਹਰ ਇਨਸਾਨ ਕਰ ਸਕਦਾ ਹੈ, ਕਿਉਂਕਿ ਅਸੀਂ ਜ਼ਬਾਨ ਦੇ ਨਾਲ ਬੋਲਣਾ ਤਾਂ ਹੈ ਹੀ ਹੈ, ਤਾਂ ਕਿਉਂ ਨਾ ਪੋਜ਼ਿਟਿਵ ਬੋਲਿਆ ਜਾਏ। ਜਦੋਂ ਬੋਲਣਾ ਹੀ ਹੈ ਤੇ ਕਿਉਂ ਨਾ ਪਿਆਰ ਦੇ ਨਾਲ ਕਿਹਾ ਜਾਏ। ਕੋਈ ਵੀ ਗੱਲ ਹੈ ਨਾ, ਲੈਂਗੁਏਜ ਹੈ, ਸ਼ਬਦਾਵਲੀ ਹੈ। ਹੁਣ ਇੱਕ ਬੰਦੇ ਦੀ ਮੰਨ ਲਓ ਇੱਕ ਅੱਖ ਖਰਾਬ ਹੈ ਕਿਸੇ ਕਾਰਨ ਕਰਕੇ, ਤੇ ਜੇ ਉਹਨੂੰ ਤੁਸੀਂ ਸਿੱਧਾ ਪੁੱਛੋ ਵੀ ਤੂੰ ਕਾਣਾ ਕਿਵੇਂ ਹੋਇਆ, ਕਾਣਾ ਕਿਵੇਂ ਹੋ ਗਿਆ, ਜਾਂ ਉਹ ਕਾਣਿਆ, ਤਾਂ ਦੇਖੋ ਕਿੰਨਾ ਭੈੜਾ ਲੱਗੇਗਾ ਨਾ, ਕਿਤਨਾ ਓਪਰਾ ਜਿਹਾ ਲੱਗ ਰਿਹਾ ਹੈ। ਤੇ ਜੇ ਉਸੇ ਵੀਰ ਭਰਾ ਨੂੰ ਪੁੱਛਿਆ ਜਾਏ ਕਿ ਵੀਰ ਜੀ ਤੁਹਾਡੀ ਅੱਖ ਕਿਵੇਂ ਖਰਾਬ ਹੋ ਗਈ, ਤੁਹਾਡੀ ਅੱਖ ਕਿਵੇਂ ਖਰਾਬ ਹੋ ਗਈ, ਗੱਲ ਇੱਕੋ ਹੀ ਹੈ, ਤੂੰ ਕਾਣਾ ਕਿਵੇਂ ਹੋ ਗਿਆ ਤੇ ਤੁਹਾਡੀ ਅੱਖ ਕਿਵੇਂ ਖਰਾਬ ਹੋਈ, ਇਹ ਪਾਣਾ ਕਿਵੇਂ ਵਰਤਿਆ। ਦੇਖੋ ਸ਼ਬਦਾਵਲੀ ਹੈ ਨਾ, ਤਾਂ ਸ਼ਬਦਾਵਲੀ ਪਿਆਰ ਵਾਲੀ, ਨਿਮਰਤਾ ਵਾਲੀ, ਕਿਸੇ ਨੂੰ ਠੇਸ ਨਾ ਪਹੁੰਚੇ। ਐਵੇਂ ਅਸੀਂ ਸਾਰੇ ਬੋਲ ਸਕਦੇ ਹਾਂ, ਸਾਡੇ ਵਿੱਚ ਸੰਭਾਵਨਾ ਹੈ, ਅਸੀਂ ਆਪਣੀ ਬੋਲ ਬਾਣੀ ਵਿੱਚ ਪਿਆਰ ਪੈਦਾ ਕਰ ਸਕਦੇ ਹਾਂ। ਔਰ ਜੇ ਦੁਨੀਆਂ ਦਾ ਹਰ ਬੰਦਾ ਆਪਣੀ ਜ਼ਬਾਨ ਤੇ ਕੰਟਰੋਲ ਕਰ ਲੈ ਨਾ, ਇਹ ਪਿਆਰ ਨਾਲ ਬੋਲਣਾ ਸਿੱਖ ਜਾਏ, ਨਿਮਰਤਾ ਨਾਲ ਬੋਲਣਾ ਸਿੱਖ ਜਾਏ, ਸਤਿਕਾਰ ਦੇਣਾ ਸਿੱਖ ਜਾਏ, ਤਾਂ 90-95% ਸਾਡੀ ਜ਼ਿੰਦਗੀ ਦੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ। ਜਿਹਵਾ ਸਾਲਾਹ ਨਾ ਰੱਜੇ, ਗੁਰੂ ਜੀ ਕਹਿੰਦੇ ਨੇ ਪ੍ਰਭੂ ਦੇ ਗੁਣ ਗਾ ਗਾ ਕਿ ਮੇਰੀ ਜ਼ਬਾਨ ਰੱਜਦੀ ਨਹੀਂ। ਹਰ ਪ੍ਰੀਤਮ ਚਿੱਤ ਲਾਏ, ਤੇ ਮਨ ਜਿਹੜਾ ਹੈ ਪ੍ਰੀਤਮ ਦੇ ਨਾਲ ਲੱਗਾ ਹੋਇਆ ਰੱਜਦਾ ਨਹੀਂ। ਪਿਆਰ ਕਰ ਕਰਕੇ ਮੇਰਾ ਮਨ ਵੀ ਨਹੀਂ ਰੱਜਦਾ, ਮੇਰੇ ਮਨ ਦੇ ਅੰਦਰ ਵਲਵਲੇ ਨੇ ਹਰ ਵਕਤ ਪਿਆਰ ਵਾਸਤੇ। ਗੁਰੂ ਵਾਸਤੇ ਪਿਆਰ ਅਸੀਂ ਹਰ ਵਕਤ ਰੱਖ ਸਕਦੇ ਹਾਂ ਨਾ, ਸੰਸਾਰ ਨਾਲ ਵੀ, ਨਿਰੰਕਾਰ ਨਾਲ, ਗੁਰੂ ਨਾਲ ਅਸੀਂ ਪਿਆਰ ਰੱਖ ਸਕਦੇ ਹਾਂ। ਤੇ ਗੁਰੂ ਦੇ ਪਿਆਰ ਦਾ ਮਤਲਬ ਹੀ ਇਹ ਹੈ ਕਿ ਜੋ ਗੁਰੂ ਦੀ ਫਿਲੋਸਫੀ ਹੈ ਉਹਦੇ ਨਾਲ ਪਿਆਰ ਕਰਨਾ।
ਗੁਰੂ ਦੇ ਪਿਆਰ ਦਾ ਮਤਲਬ ਇਹ ਨਹੀਂ ਕਿ ਤੁਸੀਂ ਬਾਣੀ ਪੜ੍ਹ ਲਈ, ਮੱਥਾ ਟੇਕ ਆਏ ਤੇ ਲੋਕਾਂ ਨਾਲ ਲੜਦੇ ਫਿਰੇ, ਚੋਰੀਆਂ ਕਰਦੇ ਫਿਰੇ ਕਿ ਪਿਆਰ ਤੇ ਮੈਂ ਸਵੇਰੇ ਕਰ ਲਿਆ, ਨਿਤਨੇਮ ਕਰ ਲਿਆ। ਗੁਰੂ ਦਾ ਪਿਆਰ ਇਹ ਨਹੀਂ ਹੈ। ਮੇਰੇ ਮਤਲਬ ਇਹ ਨਹੀਂ ਕਿ ਬਾਣੀ ਨਹੀਂ ਪੜ੍ਹਨੀ, ਇਹ ਪਿਆਰ ਹੈ, ਇਹ ਬਾਣੀ ਪੜ੍ਹਨੀ ਜ਼ਰੂਰੀ ਹੈ, ਪਰ ਅਸਲੀ ਪਿਆਰ ਹੈ ਕਿ ਉਸ ਗੁਰਬਾਣੀ ਮੁਤਾਬਕ ਜ਼ਿੰਦਗੀ ਜੀਵੋ। ਜੇ ਤੁਸੀਂ ਰਾਜਨੀਤਿਕ ਦੁਨੀਆਂ ਵਿੱਚ ਹੋ ਤਾਂ ਉੱਥੇ ਗੁਰੂ ਦਾ ਪਿਆਰ ਇਹ ਹੋਏਗਾ, ਤਖਤ ਰਾਜਾ ਸੋ ਬਹਿ ਜੇ ਤਖਤੇ ਲਾਇਕ ਹੋਈ, ਲੋਕਾਂ ਦੇ ਨਾਲ ਨਿਆਂ ਕਰੋ। ਜੇ ਤੁਸੀਂ MLA MP ਹੋ ਤਾਂ ਤੁਹਾਡੇ ਇਲਾਕੇ ਦੇ ਅੰਦਰ ਰਿਸ਼ਵਤਖੋਰੀ ਚੋਰ ਬਜ਼ਾਰੀ ਨਾ ਹੋਵੇ। ਜੇ ਤੁਸੀਂ MLA MP ਹੋ ਤਾਂ ਜੇ ਤੁਸੀਂ ਬਿਮਾਰ ਹੁੰਦੇ ਹੋ ਤਾਂ ਆਪਣੇ ਇਲਾਕੇ ਦੇ ਹਸਪਤਾਲ ਦੇ ਵਿੱਚ ਇਲਾਜ ਕਰਾਓ, ਕਿਉਂਕਿ ਉੱਥੋਂ ਤੁਹਾਡੇ ਵਿਕਾਸ ਦਾ ਪਤਾ ਲੱਗੇਗਾ। ਜੇ MLA MP ਹੋ ਤਾਂ ਗੁਰੂ ਨਾਲ ਪਿਆਰ ਦਾ ਮਤਲਬ ਹੈ, ਰੱਬ ਨਾਲ ਪਿਆਰ ਦਾ ਮਤਲਬ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਵਿੱਚ ਪੜ੍ਹਾਓ, ਕਿਉਂਕਿ ਤੁਸੀਂ ਰਾਜਨੀਤਿਕ ਹੋ ਨਾ, ਤਾਂ ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਚ ਪੜ੍ਹਾਓ, ਕਿਉਂਕਿ ਤੁਹਾਨੂੰ ਵਿਸ਼ਵਾਸ ਹੋਏਗਾ ਕਿ ਜੋ ਸਰਕਾਰੀ ਸਕੂਲ ਨੇ ਉਹਨਾਂ ਦੀ ਪੜ੍ਹਾਈ ਦਾ ਸਟੈਂਡਰਡ ਵਧੀਆ ਹੈ। ਪਰ ਇਹ ਤਾਂ ਹੋਏਗਾ ਜੇ ਪ੍ਰਭੂ ਦੇ ਨਾਲ ਚਿੱਤ ਲੱਗਾ ਹੋਏਗਾ, ਤਾਂ ਹੀ ਹੋਏਗਾ ਨਾ। ਜੇ ਤੁਸੀਂ ਸੋਸ਼ਲ ਲਾਈਫ ਵਿੱਚ ਜ਼ਿੰਦਗੀ ਜੀ ਰਹੇ ਹੋ ਤਾਂ ਫਿਰ ਜਾਤੀਵਾਦ ਔਰ ਨਫ਼ਰਤ ਵਗੈਰਾ ਨਾ, ਇਹ ਕਿੱਤਾ ਇਹ ਕਸ ਕੇ ਹਮਬਾਰਿਕ ਵਾਲੀ ਜ਼ਿੰਦਗੀ ਜੀਵੋ। ਜੇ ਪਰਿਵਾਰ ਦੇ ਵਿੱਚ ਹੋ ਤਾਂ ਉੱਥੇ ਗੁਰੂ ਦਾ ਪਿਆਰ ਕੀ ਕਿ ਸਾਰਿਆਂ ਦੇ ਨਾਲ ਇੱਕ ਜੈਸਾ ਵਿਹਾਰ ਕਰੋ, ਯਾਨੀ ਗੁਰੂ ਦੀ ਵਿਚਾਰਧਾਰਾ ਦੇ ਨਾਲ ਪਿਆਰ ਕਰਨਾ ਹੈ। ਮਾਨਸਿਕਤਾ ਦੇ ਅੰਦਰ ਗੁਰੂ ਦੇ ਵਿਚਾਰ ਹੋਣ, ਤਾਂ ਗੁਰੂ ਜੀ ਕਹਿੰਦੇ ਨੇ ਨਾ ਮੇਰੀ ਜ਼ਬਾਨ ਰੱਜਦੀ ਰੱਬ ਦੇ ਗੁਣ ਗਾ ਗਾ ਕੇ, ਨਾ ਮੇਰਾ ਚਿੱਤ ਰੱਗ ਜੱਜਦਾ, ਮੇਰੇ ਅੰਦਰ ਵੀ ਪ੍ਰੀਤ ਹੈ ਔਰ ਰਸਨਾ ਰਾਹੀਂ ਵੀ ਮੈਂ ਪ੍ਰਭੂ ਦੇ ਗੁਣਾਂ ਦੀ ਗੱਲ ਕਰਦਾ। ਨਾਨਕ ਨਾਵੇਂ ਕੀ ਮਨ ਭੁੱਖ ਹੈ, ਮਨ ਤ੍ਰਿਪਤ ਹੈ ਹਰ ਰਸ ਖਾਏ। ਹੁਣ ਰੱਜੇ ਵੀ ਕਿਵੇਂ, ਕਿਉਂਕਿ ਮੇਰੇ ਮਨ ਦੇ ਅੰਦਰ ਨਾਮ ਦੀ ਭੁੱਖ ਹੈ। ਨਾਮ ਦਾ ਮਤਲਬ ਹੁਕਮ, ਨਾਮ ਦਾ ਮਤਲਬ ਰੱਬ ਦੇ ਗੁਣ। ਰੱਬੀ ਹੁਕਮ ਦੇ ਅੰਦਰ ਤੁਰਨ ਦੀ ਮੇਰੇ ਵਿੱਚ ਭੁੱਖ ਹੈ, ਰੱਬੀ ਗੁਣ ਗਾਣ ਦੀ ਮੇਰੇ ਮਨ ਦੇ ਅੰਦਰ ਭੁੱਖ ਹੈ। ਤੇ ਇਹ ਭੁੱਖ ਮਿਟੇਗੀ ਕਿਵੇਂ, ਜਿਵੇਂ ਸਰੀਰ ਨੂੰ ਭੁੱਖ ਲੱਗੀ ਹੋਵੇ ਰੋਟੀ ਖਾਣ ਨਾਲ ਮਿਟੇਗੀ, ਤੇ ਜਿਹੜੀ ਹੁਕਮ ਦੀ ਭੁੱਖ ਹੈ ਉਹ ਕਿਵੇਂ ਮਿਟੇਗੀ, ਹੁਕਮ ਵਿੱਚ ਤੁਰ ਕੇ। ਜੋ ਗੁਣ ਗਾਣ ਦੀ ਭੁੱਖ ਹੈ ਮਾਨਸਿਕ, ਉਹ ਭੁੱਖ ਕਿਵੇਂ ਮਿਟੇਗੀ, ਗੁਣਾਂ ਦੇ ਧਾਰਨੀ ਹੋ ਕੇ। ਤਾਂ ਗੁਰੂ ਜੀ ਕਹਿੰਦੇ ਨੇ ਮੇਰੇ ਮਨ ਦੇ ਅੰਦਰ ਪ੍ਰਭੂ ਦੀ ਸਿਫਤ ਸਲਾਹ ਦੀ ਭੁੱਖ ਹੈ, ਮਨ ਤ੍ਰਿਪਤ ਹੈ, ਮੇਰਾ ਮਨ ਰੱਜ ਜਾਂਦਾ ਹੈ, ਤਾਂ ਹੀ ਰੱਜਦਾ ਹੈ। ਹਰ ਰਸ ਖਾਏ, ਜਦੋਂ ਉਹ ਹਰੀ ਦਾ ਰਸ ਖਾਂਦਾ ਹੈ, ਖਾਂਦਾ ਦਾ ਮਤਲਬ ਚੱਖਦਾ ਹੈ। ਹੁਣ ਦੇਖੋ ਹਰੀ ਦਾ ਜਿਹੜਾ ਰਸ ਹੈ ਉਹ ਕੋਈ ਖਾਣ ਵਾਲੀ ਵੈਸੇ ਚੀਜ਼ ਨਹੀਂ ਹੈ ਕਿ ਵੈਸੇ ਖਾਣਾ, ਖਾਣਾ ਦਾ ਮਤਲਬ ਮੰਨਣਾ। ਹੁਣ ਸੱਚ ਨੂੰ ਅਸੀਂ ਖਾਣਾ ਨਹੀਂ, ਦਇਆ ਨੂੰ ਖਾਣਾ ਨਹੀਂ, ਪ੍ਰੇਮ ਨੂੰ ਖਾਣਾ ਨਹੀਂ ਹੁੰਦਾ, ਮੰਨਣਾ ਹੁੰਦਾ। ਖਾਏ ਦਾ ਮਤਲਬ ਮੰਨਣਾ। ਤੇ ਪ੍ਰੇਮ ਦਾ ਰਸ ਕੌਣ ਮਾਣੇਗਾ, ਜੋ ਪ੍ਰੇਮ ਕਰੇਗਾ। ਸੱਚ ਦਾ ਸੁੱਖ ਕਿਹਨੂੰ ਮਿਲੇਗਾ, ਜੋ ਸੱਚ ਬੋਲੇਗਾ। ਦਇਆ ਦਾ ਸੁੱਖ ਕਿਹਦੇ ਅੰਦਰ ਪੈਦਾ ਹੋਏਗਾ, ਜੋ ਦਇਆ ਕਰੇਗਾ। ਪ੍ਰੇਮ ਦੀਆਂ, ਸੱਚ ਦੀਆਂ, ਦਇਆ ਦੀਆਂ ਗੱਲਾਂ ਕਰਨ ਦੇ ਨਾਲ ਸੁੱਖ ਨਹੀਂ ਮਿਲਣਾ। ਇਹਨਾਂ ਗੁਣਾਂ ਦਾ ਧਾਰਨੀ ਜੋ ਹੋਏਗਾ, ਇੰਪਲੀਮੈਂਟ ਕਰੇਗਾ, ਉਹਨੂੰ ਰਸ ਆਏਗਾ। ਤਾਂ ਗੁਰੂ ਜੀ ਕਹਿੰਦੇ ਨੇ ਮੇਰੇ ਮਨ ਦੇ ਅੰਦਰ ਪ੍ਰਭੂ ਦੇ ਗੁਣਾਂ ਦੀ ਭੁੱਖ ਹੈ, ਮੇਰਾ ਮਨ ਤਾਂ ਹੀ ਤ੍ਰਿਪਤ ਹੁੰਦਾ ਹੈ ਜਦੋਂ ਮੈਂ ਰੱਬੀ ਗੁਣ ਗਾਉਂਦਾ ਹਾਂ। ਭਾਵ ਕਿ ਜਿਨ੍ਹਾਂ ਦੇ ਅੰਦਰ ਇਹ ਤਾਂਘ ਪੈਦਾ ਹੋ ਜਾਂਦੀ ਹੈ, ਫਿਰ ਉਹ ਰੱਬੀ ਗੁਣਾਂ ਦੇ ਧਾਰਨੀ ਹੁੰਦੇ ਨੇ ਔਰ ਉਹ ਰੱਬੀ ਗੁਣਾਂ ਤੋਂ ਪੈਦਾ ਸੁੱਖ ਦਾ ਆਨੰਦ ਮਾਣਦੇ ਨੇ। ਪੌੜੀ ਸੱਚ ਸੱਚਾ ਕੁਦਰਤ ਜਾਣੀਐ, ਦਿਨ ਰਾਤੀ ਜਿਨ ਬਣਾਈਆਂ। ਸੱਚ ਸੱਚਾ ਦਾ ਮਤਲਬ ਸਦਾ ਫਿਰ ਰਹਿਣ ਵਾਲਾ। ਕੁਦਰਤ ਜਾਣੀਐ, ਕੁਦਰਤ ਦੇ ਤੱਤੇ ਨਾਲ ਸਿਹਾਰੀ ਹੈ, ਕੁਦਰਤ ਰਾਹੀਂ, ਕੁਦਰਤ ਤੋਂ। ਜਾਣੀਐ ਦਾ ਮਤਲਬ ਜਾਣਿਆ ਜਾਂਦਾ ਹੈ। ਦਿਨ ਰਾਤੀ ਜਿਨ ਬਣਾਈਆਂ ਦਾ ਮਤਲਬ ਜਿਸਨੇ ਦਿਨ ਔਰ ਰਾਤ ਵਰਗੇ ਕੌਤਕ ਬਣਾਏ ਨੇ, ਯਾਨੀ ਜਿਨਨੇ ਇਹ ਸ੍ਰਿਸ਼ਟੀ ਸਾਜੀ ਹੈ, ਜਿਨ ਦਿਨ ਕਰਕੇ ਕੀਤੀ ਰਾਤ, ਜਿਨਨੇ ਦਿਨ ਔਰ ਰਾਤੀ ਬਣਾਈਆਂ ਨੇ, ਉਹ ਸੱਚਾ ਕੁਦਰਤ ਵਿੱਚ ਹੀ ਜਾਣਿਆ ਜਾਂਦਾ ਹੈ, ਕੁਦਰਤ ਤੋਂ ਬਾਹਰ ਨਹੀਂ ਹੈ, ਕੁਦਰਤ ਵਿੱਚੋਂ ਹੀ ਜਾਣਿਆ ਜਾਏਗਾ। ਕੁਦਰਤ ਕਰਕੇ ਵਸਿਆ ਸੋਏ, ਜਾਂ ਕੁਦਰਤ ਹੈ ਕੀਮਤ ਨਹੀਂ ਪਾਏ, ਜਾਂ ਜਲ ਥਲ ਮਹੀ ਅਲਪੂਰਿਆ ਰਵਿਆ ਵਿੱਚ ਵਣਾ, ਇਹ ਜਗ ਸੱਚੇ ਕੀ ਹੈ ਕੋਠੜੀ, ਕੁਦਰਤ ਰਾਹੀਂ ਜਾਣਿਆ ਜਾਏਗਾ। ਕੁਦਰਤ ਦੇ ਅੰਦਰ ਕਰਤਾ ਹੈ,
करता और कुदरत एक है, करते कुदरती मुश्ताक इस दुनिया के अंदर नजरी पवेगा, बस नजरिया है वेखन का। जदों असी नजरिया बदलांगे ना, ये विश संसार तुम देख दे, ये हर का रूप है, फिर ये संसार, ये संसार जिहड़ा है उहदा शरीर रूप विच नजरी आएगा। जेता रूप काया तेरी, जिन्ना भी रूप दिस रहा है प्रभु तेरी काया है कुदरत दे विच। असी कुदरत दा एक अंग हाँ, एक बूंद सागर दा ही हिस्सा है। बुलबुला कदे सागर तो वखरा नहीं हुंदा, ते जे समुंदर दे अंदर पैदा होया बुलबुला कहे कि मैं वखरा हाँ, ता ओ उहदी मूर्खता होवेगी। जे समुंदर दे अंदर पैदा हुई लहर कहे कि मैं समुंदर तो वखरी हाँ, ता उहदी मूर्खता होवेगी। जे सोने दे बने हुए गहने यह कहन कि असी सोने तो वखरे हाँ, ता यह मूर्खता होवेगी। ते जे बंदा भी कहे कि मैं रब तो वखरा हाँ, ता मूर्खता ही होवेगी। उहदे विच ही हाँ, उहदे अंदर ही समाए हुए हाँ। तोही मोही मोही तोही अंतर कैसा, कनिक कटिक जल तरंग जैसा। सिर्फ चीज नूं समझण दी लोड़ है, अंदरों उन्हां गुणां नूं प्रगट करन दी लोड़ है, तां कुदरत राही उह जाणिया जांदा है जिन्हें दिन रात आदिक बनाई है। सो सच सलाही सदा सदा, सच सच्चे कियां वड्याईयां। इहनूं वड्याईयां नहीं पढ़ना, वड्याईयां। किया नहीं पढ़ना, किया। जे किया पढ़ांगे तो उहदा मतलब हो जाएगा बनाया होया। किया दा मतलब हैगा उहदियां सच्चे दियां। मेरा मन चाहुंदा है कि मैं सदा उह सच्चे प्रभु दी सिफत सलाह करां और उहदी वड्याई आखां। सो सच सलाही, उस सच नूं मैं सलाहां, सिफत सलाह करां। सच सच्चे कियां वड्याईयां, उहदियां वड्याईयां आखां। उहदे कौतकां बारे ਬਿਆਨ ਕਰਾਂ, ਉਹਦੇ ਕੌਤਕਾਂ ਨੂੰ ਵੇਖਾਂ। ਔਰ ਜਦੋਂ ਉਹਦੇ ਕੌਤਕਾਂ ਨੂੰ ਵੇਖੋਗੇ ਤਾਂ ਬਹੁਤ ਕੁਛ ਆਪ ਨੂੰ ਮਿਲੇਗਾ। ਜਿੰਨੇ ਵੀ ਆ ਵਿਗਿਆਨਿਕ ਲੋਕ ਨੇ, ਇਹਨਾਂ ਨੇ ਉਸ ਪ੍ਰਭੂ ਦੇ ਕੌਤਕਾਂ ਨੂੰ ਵੇਖਿਆ ਹੈ, ਜਾਣਿਆ ਹੈ, ਸਮਝਣ ਦਾ ਟਰਾਈ ਕੀਤੀ ਹੈ, ਤਾਂ ਉਹਨਾਂ ਨੇ ਕਿੰਨੇ ਕਿੰਨੀਆਂ ਵੱਡੀਆਂ ਖੋਜਾਂ ਕੀਤੀਆਂ ਨੇ। ਚਾਹੇ ਉਹ ਹਵਾਈ ਜਹਾਜ਼ ਨੇ, ਚਾਹੇ ਉਹ ਸਮੁੰਦਰੀ ਜਹਾਜ਼ ਨੇ, ਚਾਹੇ ਉਹ ਕੰਪਿਊਟਰ ਦੀ ਖੋਜ ਹੈ, ਇੰਟਰਨੈਟ ਦੀ ਖੋਜ ਹੈ, ਫੋਨ ਵਗੈਰਾ ਨੇ, ਜਾਂ ਡਾਕਟਰੀ ਦੁਨੀਆ ਵਿੱਚ ਹੈ। ਕਿੰਨੇ ਸਾਰੇ ਕੌਤਕ ਨੇ ਨਾ ਕੁਦਰਤ ਦੇ ਅੰਦਰ, ਕਿੱਡੇ ਵੱਡੇ ਵੱਡੇ ਨਿਯਮ ਨੇ। ਤੇ ਜਦੋਂ ਅਸੀਂ ਆਮ ਜ਼ਿੰਦਗੀ ਦੇ ਅੰਦਰ, ਧਰਮ ਦੀ ਜ਼ਿੰਦਗੀ ਅੰਦਰ ਉਸ ਪ੍ਰਭੂ ਦੀਆਂ ਵਡਿਆਈਆਂ ਵੇਖਾਂਗੇ, ਤਾਂ ਕਿੰਨੇ ਉੱਚੇ ਤੋਂ ਉੱਚੀ ਜ਼ਿੰਦਗੀ ਜੀਣ ਵਾਲੇ ਲੋਕ ਆਪ ਨੂੰ ਧਰਮ ਦੀ ਦੁਨੀਆਂ ਦੇ ਵਿੱਚ ਮਿਲਣਗੇ। ਤਾਂ ਮੇਰਾ ਜੀ ਕਰਦਾ ਹੈ ਮੈਂ ਸੱਚੇ ਦੀਆਂ ਵਡਿਆਈਆਂ ਆਖਾਂ, ਉਹਦੇ ਕੌਤਕਾਂ ਨੂੰ ਬਿਆਨ ਕਰਾਂ ਔਰ ਉਹਦੀ ਮੈਂ ਸਿਫਤ ਸਲਾਹ ਕਰਾਂ। ਸਲਾਹੀ ਸਲਾਹੀ ਸੱਚ, ਸਲਾਹ ਸੱਚ, ਸੱਚ ਕੀਮਤ ਕਿਨੇ ਨਾ ਪਾਈਆ। ਸਲਾਹੀ ਦਾ ਮਤਲਬ ਹੈਗਾ ਸਲਾਹੁਣ ਯੋਗ, ਸਲਾਹੀ ਸੱਚ। ਸਲਾਹੁਣ ਯੋਗ ਹਰੀ ਸੱਚਾ ਹੈ, ਸਲਾਹ ਸੱਚ, ਉਹਦੀ ਸਿਫਤ ਸਲਾਹ, ਉਹਦੀ ਵਡਿਆਈ, ਉਹਦੇ ਗੁਣ ਸੱਚੇ ਨੇ, ਉਹਦੀ ਸਿਫਤ ਸਲਾਹ ਕਰਨੀ ਇੱਕ ਸੱਚੀ ਕਾਰ ਹੈ। ਸੱਚ ਕੀਮਤ ਕਿਨੇ ਨਾ ਪਾਈਆ, ਤੇ ਉਹਦੀ ਵਡਿਆਈ ਵੀ ਸਦਾ ਥਿਰ ਰਹਿਣ ਵਾਲੀ ਹੈ। ਸੱਚ ਕੀਮਤ ਥਿਰ ਰਹਿਣ ਵਾਲੀ ਹੈ, ਪਰ ਉਹਦੀ ਕਿਸੇ ਤੋਂ ਕੀਮਤ ਨਹੀਂ ਪਾਈ ਗਈ, ਉਹਦਾ ਅੰਤ ਨਹੀਂ ਪਾਇਆ ਗਿਆ। ਯਾਨੀ ਰੱਬ ਦੇ ਗੁਣ ਸੱਚੇ ਨੇ, ਉਹਦੀ ਵਡਿਆਈ ਕਰਨੀ ਇੱਕ ਸੱਚੀ ਕਾਰ ਹੈ, ਉਹਦੀਆਂ ਸਿਫਤਾਂ ਸੱਚੀਆਂ ਨੇ, ਔਰ ਸਿਫਤਾਂ ਉਹਦੀਆਂ ਗਾਣੀਆਂ ਚਾਹੀਦੀਆਂ ਨੇ, ਕਰਨੀਆਂ ਚਾਹੀਦੀਆਂ ਨੇ, ਰੱਬੀ ਹੁਕਮ ਵਿੱਚ ਤੁਰਨਾ ਚਾਹੀਦਾ। ਪਰ ਜੇ ਕੋਈ ਇਹ ਕਹਿ ਕਿ ਮੈਂ ਰੱਬ ਦੇ ਗੁਣ ਗਾ ਕੇ, ਵਡਿਆਈਆਂ ਕਰਕੇ, ਹੁਕਮ ਵਿੱਚ ਤੁਰ ਕੇ, ਮੈਂ ਰੱਬ ਦੇ ਸੰਸਾਰ ਦਾ, ਹੁਕਮ ਦਾ, ਜਾਂ ਰੱਬ ਦਾ, ਜਾਂ ਗੁਣਾਂ ਦਾ ਅੰਤ ਪਾ ਲਵਾਂ, ਤਾਂ ਉਹ ਨਹੀਂ ਹੋਏਗਾ। ਅਨੰਤ ਹੈ, ਅਨੰਤ ਹੈ। ਔਰ ਇਸ ਅਨੰਤ ਤੋਂ ਸਾਨੂੰ ਇੱਕ ਬੜੀ ਵੱਡੀ ਦਾਤ ਮਿਲਦੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਅਨੰਤ ਵਿਕਾਸ ਕਰ ਸਕਦੇ ਹਾਂ। ਚਾਹੇ ਉਹ ਮਾਨਸਿਕ ਤੌਰ ਤੇ ਹੈ, ਬੌਧਿਕ ਤੌਰ ਤੇ ਹੈ, ਜਾਂ ਸੰਸਾਰਿਕ ਤੌਰ ਤੇ, ਕਿੰਨਾ ਵੀ ਤੁਸੀਂ ਖੋਜ ਆਦਿ ਕਰ ਸਕਦੇ ਹੋ, ਅਨੰਤ ਅਨੰਤ ਹੈ। ਤੇ ਅਨੰਤ ਤੋਂ ਸਾਨੂੰ ਸੰਤੋਖ ਵੀ ਮਿਲੇਗਾ। ਅਨੰਤ ਦਾ ਮਤਲਬ ਇਹ ਵੀ ਹੋਏਗਾ ਕਿ ਸਾਰਾ ਕੁਛ ਮੇਰੀ ਝੋਲੀ ਵਿੱਚ ਪੈ ਨਹੀਂ ਸਕਦਾ। ਇਸ ਲਈ ਜਿੰਨਾ ਕੁਛ ਮੈਨੂੰ ਮਿਲਿਆ ਹੈ ਮੈਂ ਉਹਦੇ ਵਿੱਚ ਸੰਤੁਸ਼ਟ ਹਾਂ, ਸਾਨੂੰ ਸੰਤੁਸ਼ਟਤਾ ਵੀ ਮਿਲੇਗੀ। ਜਾਂ ਮਿਲਿਆ ਪੂਰਾ ਸਤਿਗੁਰੂ,
ਤਾਂ ਹਾਜ਼ਰ ਨਦਰੀ ਆਈਆਂ ਆਈਆਂ ਪੜਾਂਗੇ। ਇੱਥੇ ਹਾਜ਼ਰ ਨਦਰੀ ਆਈਆਂ ਦਾ ਮਤਲਬ ਰੱਬ ਦੀਆਂ ਵਡਿਆਈਆਂ ਪ੍ਰਤੱਖ ਦਿਸ ਪੈਂਦੀਆਂ ਨੇ, ਜਾਂ ਮਿਲਿਆ ਪੂਰਾ ਸਤਿਗੁਰੂ। ਜਦੋਂ ਪੂਰਾ ਸਤਿਗੁਰੂ ਮਿਲ ਪੈਂਦਾ ਹੈ, ਮੀਨਸ ਜੋ ਗੁਰੂ ਦੇ ਗਿਆਨ ਮੁਤਾਬਕ ਜ਼ਿੰਦਗੀ ਜਿੰਦਾ ਹੈ, ਗੁਰੂ ਦੇ ਸਨਮੁਖ ਕੋਈ ਹੁੰਦਾ ਹੈ, ਤਾਂ ਉਹਨੂੰ ਪ੍ਰਭੂ ਦੀਆਂ ਵਡਿਆਈਆਂ ਪ੍ਰਤੱਖ ਦਿਸ ਪੈਂਦੀਆਂ ਨੇ। ਹੁਣ ਇਹ ਪ੍ਰਤੱਖ ਵਡਿਆਈਆਂ ਕਦੋਂ ਦਿਸਣਗੀਆਂ? ਜਦੋਂ ਗੁਰੂ ਦੇ ਗਿਆਨ ਮੁਤਾਬਕ ਚੱਲੋਗੇ, ਮੈਂ ਚੱਲਾਂਗਾ, ਤੁਸੀਂ ਚੱਲੋਗੇ, ਕੋਈ ਵੀ ਚੱਲੇਗਾ, ਗੁਰੂ ਗਿਆਨ ਮੁਤਾਬਕ ਜ਼ਿੰਦਗੀ ਜੀਵੇਗਾ, ਤਾਂ ਫਿਰ ਵਡਿਆਈਆਂ ਪ੍ਰਤੱਖ ਨਜ਼ਰੀ ਆਉਣਗੀਆਂ। ਇਹ ਚੀਜ਼ ਥੋੜੀ ਜਿਹੀ ਸਮਝਣ ਵਾਲੀ ਹੈ, ਥੋੜੀ ਜਿਹੀ ਬਰੀਕੀ ਨਾਲ ਸਮਝਾਂਗੇ ਤੇ ਸਮਝ ਆ ਜਾਏਗੀ। ਹੁਣ ਸੱਚ ਦੀ ਵਡਿਆਈ ਕਦੋਂ ਸਮਝ ਆਏਗੀ? ਜਦੋਂ ਅਸੀਂ ਸੱਚ ਬੋਲਾਂਗੇ। ਪ੍ਰੇਮ ਦੀ ਵਡਿਆਈ ਪ੍ਰਤੱਖ ਨਜ਼ਰੀ ਕਦੋਂ ਪਵੇਗੀ? ਹੁਣ ਅਸੀਂ ਕਹਿੰਦੇ ਤੇ ਹੈ ਨਾ ਕਿ ਪ੍ਰੇਮ ਨਾਲ ਰਵੀਏ ਤੇ ਸੁੱਖ ਹੁੰਦਾ ਹੈ, ਲੇਕਿਨ ਇਹ ਪ੍ਰਤੱਖ ਨਜ਼ਰੀ ਨਹੀਂ ਪੈ ਰਹੀ ਸਾਨੂੰ। ਪ੍ਰਤੱਖ ਨਜ਼ਰੀ ਉਦੋਂ ਆਏਗੀ ਜਦੋਂ ਅਸੀਂ ਪ੍ਰੇਮ ਦੇ ਨਾਲ ਵਰਤਾਂਗੇ ਨਾ ਇੱਕ ਦੂਜੇ ਨਾਲ, ਤੇ ਫਿਰ ਸਾਨੂੰ ਪ੍ਰਤੱਖ ਦਿਸ ਜਾਏਗਾ ਪ੍ਰੈਕਟੀਕਲੀ ਰੂਪ ਵਿੱਚ। ਯਾਰ ਗੱਲ ਤਾਂ ਠੀਕ ਹੈ ਕਿ ਪ੍ਰੇਮ ਦੇ ਨਾਲ ਰਹਿਣ ਦੇ ਨਾਲ ਤੇ ਬੜਾ ਵੱਡਾ ਸੁੱਖ ਹੈ, ਕਿੰਨਾ ਵੱਡਾ ਸੁੱਖ ਹੈ। ਪ੍ਰਤੱਖ ਨਜ਼ਰੀ ਆਈਆਂ, ਹਾਜ਼ਰ ਨਜ਼ਰੀ ਆਈਆਂ ਦਾ ਮਤਲਬ ਤੁਹਾਡੇ ਤਜਰਬੇ ਦੇ ਵਿੱਚ ਆ ਜਾਣਗੀਆਂ, ਤੁਹਾਡੇ ਐਕਸਪੀਰੀਅੰਸ ਤੇ ਆ ਜਾਣਗੀਆਂ, ਤੁਸੀਂ ਉਹਨਾਂ ਚੀਜ਼ਾਂ ਨੂੰ ਮਾਣ ਸਕੋਗੇ ਔਰ ਫਿਰ ਆਪਣੇ ਤਜਰਬੇ ਤੋਂ ਕਹਿ ਸਕੋਗੇ। ਤਾਂ ਜੋ ਪੂਰੇ ਗੁਰੂ ਦੇ ਅਨੁਸਾਰ ਜ਼ਿੰਦਗੀ ਜੀਂਦਾ ਹੈ, ਜਿਹਨੂੰ ਪੂਰਾ ਗੁਰੂ ਮਿਲਿਆ, ਭਾਵ ਜੋ ਗੁਰਬਾਣੀ ਮੁਤਾਬਕ ਜ਼ਿੰਦਗੀ ਜੀਂਦਾ ਹੈ, ਉਹਨੂੰ ਇਹ ਵਡਿਆਈਆਂ ਪ੍ਰਤੱਖ ਨਜ਼ਰੀ ਪੈਂਦੀਆਂ ਨੇ, ਯਾਨੀ ਉਹ ਇਹਨਾਂ ਵਡਿਆਈਆਂ ਦਾ, ਗੁਣਾਂ ਦਾ ਪ੍ਰਤੱਖ ਪ੍ਰਗਟ ਤੌਰ ਤੇ ਆਨੰਦ ਮਾਣਦਾ। ਸੱਚ ਗੁਰਮੁਖ ਜਿੰਨੀ ਸਲਾਹ ਆ, ਤਿੰਨਾਂ ਭੁੱਖਾਂ ਸਭ ਗਵਾਈਆਂ। ਇਹਨੂੰ ਭੁੱਖਾ ਨਹੀਂ ਪੜਨਾ, ਜੇ ਭੁੱਖਾ ਪੜਾਂਗੇ ਤਾਂ ਉਹਦਾ ਮਤਲਬ ਹੋ ਜਾਏਗਾ ਇੱਕ ਬੰਦਾ ਭੁੱਖਾ। ਇੱਥੇ ਭੁੱਖ ਸ਼ਬਦ ਦੇ ਕੰਨੇ ਦੇ ਨਾਲ, ਭੁੱਖ ਸ਼ਬਦ ਦੇ ਖੱਖੇ ਨਾਲ ਕੰਨਾਂ ਲਗਾ ਕੇ ਬਹੁਵਚਨ ਨਹੀਂ ਬਣਾਇਆ ਗਿਆ, ਤੇ ਜਦੋਂ ਕਿਸੇ ਵਰਡ ਦੇ ਅਖੀਰਲੇ ਅੱਖਰ ਨਾਲ ਕੰਨਾਂ ਲਾ ਕੇ ਬਹੁਵਚਨ ਨਹੀਂ ਬਣਾਇਆ ਜਾਂਦਾ ਤਾਂ ਉਹਦਾ ਉਚਾਰਨ ਬਿੰਦੀ ਸਹਿਤ ਹੋਏਗਾ। ਇਹ ਮੈਂ ਗਰੁੱਪ ਦੇ ਵਿੱਚ ਪਾਇਆ ਹੋਇਆ, ਉਹ ਤੋਂ ਪੜਿਆ ਹੋਏਗਾ ਤੁਸੀਂ। ਭੁੱਖ ਦੇ ਖੱਖੇ ਨਾਲ ਕੰਨਾਂ ਲਾ ਕੇ ਸ਼ਬਦ ਬਹੁਵਚਨ ਨਹੀਂ ਬਣਾਇਆ, ਸ਼ਬਦ ਬਣ ਗਿਆ ਭੁੱਖ ਪਲੱਸ ਕੰਨਾਂ ਇਜ਼ੀਕਲ ਟੂ ਭੁੱਖਾ, ਤੇ ਬੋਲਾਂਗੇ ਭੁੱਖਾਂ ਸਭ ਗਵਾਈਆਂ। ਸੱਚ ਗੁਰਮੁਖ ਜਿਨੇ ਸਲਾਹਿਆ, ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦੀ ਸ਼ਰਨ ਵਿੱਚ ਪੈ ਕੇ ਸੱਚ ਦੀ ਸਿਫਤ ਸਲਾਹ ਕੀਤੀ, ਸੱਚੇ ਪ੍ਰਭੂ ਦੇ ਗੁਣ ਗਾਏ, ਉਹਨਾਂ ਦੀਆਂ ਸਾਰੀਆਂ ਭੁੱਖਾਂ ਰੱਬ ਨੇ ਦੂਰ ਕਰ ਦਿੱਤੀਆਂ, ਉਹਨਾਂ ਦੀਆਂ ਸਾਰੀਆਂ ਭੁੱਖਾਂ ਗੁਆਚ ਗਈਆਂ, ਉਹਨਾਂ ਦੀ ਜ਼ਿੰਦਗੀ ਵਿੱਚ ਫਿਰ ਕੋਈ ਭੁੱਖ ਨਾ ਰਹੀ। ਹੁਣ ਭੁੱਖਾ ਬੰਦਾ ਕੀ ਕਰੇਗਾ? ਵਿਕਾਰ ਕਮਾਏਗਾ, ਈਰਖਾ, ਦੁਐਸ਼, ਵੈਰ, ਵਿਰੋਧ, ਲਾਲਚ ਆਦਿਕ। ਪਰ ਜੋ ਗੁਰੂ ਦੇ ਦੱਸੇ ਰਾਹ ਤੇ ਤੁਰਦਾ, ਸੱਚ ਦੇ ਨਾਲ ਜੁੜ ਜਾਂਦਾ, ਉਹਦੀ ਫਿਰ ਈਰਖਾ, ਨਿੰਦਾ, ਚੁਗਲੀ ਕਰਨ ਦੀ ਭੁੱਖ ਹੀ ਨਹੀਂ ਰਹਿੰਦੀ, ਅੰਦਰ ਤਾਂਘ ਹੈ ਹੀ ਨਹੀਂ ਕੋਈ, ਉਹਦੇ ਅੰਦਰੋਂ ਵਿਕਾਰ ਮੁੱਕ ਜਾਂਦੇ ਨੇ, ਅਸੰਤੋਸ਼ ਖਤਮ ਹੋ ਜਾਂਦਾ, ਉਹ ਪਰਮ ਸ਼ਾਂਤੀ ਨੂੰ ਪ੍ਰਾਪਤ ਕਰ ਲੈਂਦਾ। ਸਲੋਕ ਮਹਿਲਾ ਚੌਥਾ। ਮੈਂ ਮਨ ਤਨ ਖੋਜ ਖੋਜੇਂਦਿਆਂ, ਸੋ ਪ੍ਰਭ ਲੱਧਾ ਲੋੜ। ਇਹਨੂੰ ਲਧਾ ਨਹੀਂ ਬੋਲਣਾ, ਲੱਧਾ, ਖੋਜੇਂਦਿਆਂ ਨਹੀਂ ਬੋਲਣਾ, ਖੋਜੇਂਦਿਆਂ ਬਿੰਦੀ ਲਗਾ ਕੇ। ਮੈਂ ਮਨ ਤਨ ਖੋਜ ਖੋਜੇਂਦਿਆਂ, ਸੋ ਪ੍ਰਭ ਲੱਧਾ ਲੋੜ। ਲੋੜ ਦਾ ਮਤਲਬ ਲੋੜ ਕੇ, ਢੂੰਡ ਕੇ, ਲੱਧਾ ਦਾ ਮਤਲਬ ਲੱਭ ਲਿਆ, ਖੋਜ ਦਾ ਮਤਲਬ ਖੋਜ ਕੇ, ਖੋਜੇਂਦਿਆਂ ਦਾ ਮਤਲਬ ਖੋਜਦਿਆਂ ਖੋਜਦਿਆਂ। ਮਨ ਔਰ ਸਰੀਰ ਨੂੰ ਖੋਜਦਿਆਂ ਖੋਜਦਿਆਂ ਮੈਂ ਅੰਤ ਕੇ ਪ੍ਰਭੂ ਨੂੰ ਲੱਭ ਹੀ ਲਿਆ। ਮਨ ਔਰ ਤਨ ਦੀ ਖੋਜ ਕਰਦਿਆਂ ਕਰਦਿਆਂ ਮੈਂ ਪ੍ਰਭੂ ਨੂੰ ਲੱਭ ਲਿਆ, ਤੇ ਇਹ ਖੋਜ ਮੇਰੇ ਆਪਣੇ ਸਿਰ ਤੇ ਨਹੀਂ ਸੀ, ਇਹ ਗੁਰੂ ਦੇ ਗਿਆਨ ਮੁਤਾਬਕ ਸੀ। ਮਨ ਔਰ ਤਨ ਦੀ ਖੋਜ ਕੀਤੀ ਤੇ ਪ੍ਰਭੂ ਲੱਭ ਗਿਆ। ਹੁਣ ਮਨ ਔਰ ਤਨ ਦੀ ਖੋਜ ਕੀ ਹੈ? ਇਹ ਗੱਲਾਂ ਵਿਚਾਰਨ ਵਾਲੀਆਂ ਨੇ, ਮਨ ਦੀ ਖੋਜ ਔਰ ਤਨ ਦੀ ਖੋਜ। ਹੁਣ ਤਨ ਦੀ ਖੋਜ ਦਾ ਮਤਲਬ ਇਹ ਨਹੀਂ ਕਿ ਐਕਸਰੇ ਕਰਾ ਲਵਾਂ ਜਾਂ MRI ਵਗੈਰਾ ਕਰਾਵਾਂ ਜਾਂ ਹੋਰ ਕਿਸੇ ਮਸ਼ੀਨ ਵਿੱਚ ਪਵਾ ਕੇ ਖੂਨ ਦੇ ਟੈਸਟ ਕਰਾ ਲਵਾਂ, ਇਹ ਤਾਂ ਬਿਮਾਰੀਆਂ ਵਾਸਤੇ ਨੇ। ਮਨ ਦੀ ਖੋਜ ਦਾ ਮਤਲਬ ਮੇਰੀ ਮੈਂਟੈਲਿਟੀ, ਮੇਰੀ ਸੋਚ, ਕਿ ਮੇਰੀ ਸੋਚ ਵਿੱਚ ਕਿੰਨੀ ਕੁ ਨੈਗੇਟਿਵਿਟੀ ਹੈ, ਕਿੰਨੀ ਕੁ ਪੋਜ਼ਿਟਿਵਿਟੀ ਹੈ, ਕਿੰਨੇ ਔਗਣ ਨੇ, ਕਿੰਨੇ ਗੁਣ ਨੇ, ਮੈਂ ਮਾਨਸਿਕ ਤੌਰ ਤੇ ਕਿੱਥੇ ਖੜਾ।
हुण इहदी खोज कीती और फिर मैं खोज कीती कि मेरे अंदर पॉसिबिलिटीज केड़ी केड़ी है। मैं काम क्रोध आदिक नूं छड्डिया ते मैं खोजिया कि यार मेरे अंदर ते सच भी है, मेरे अंदर ते पावर है, मैं दया भी कर सकना, मैं प्यार नाल भी रह सकना। खोजिया ते ए गुण मैनूं अंदरों लभ गए। ते तन दी जदों मैं खोज कीती, हुण तन दी खोज की है, सिंपल गल है, मैं अखां दे नाल की वेखना। जदों कोई मेरे सामने किसी दा तन आउंदा है जां कोई पराई औरत आउंदी है ते अखां नाल मैं की वेखना। मेरे अंदर लालच और विकार पैदा हुंदा है, काम वासना जागदी है। फिर मैं खोज कीती कि इहदी जगह ते कोई होर नजरिया दी वी पॉसिबिलिटी है। जदों मैं खोज कीती ते अंदरों आवाज आई कि यार मैं इस औरत नूं माड़ी नजर नाल वेख रहा, इहनूं मैं भैन दे रूप विच वी वेख सकदा, अपनी मां दे रूप विच, अपनी बेटी दे रूप विच वी वेख सकना, अखां दे विच ए पॉसिबिलिटी है। ਇਹ ਜੋ ਲਾਲਚ ਧਨ ਨੂੰ ਵੇਖ ਕੇ ਮੇਰੇ ਅੰਦਰ ਚੋਰੀ ਦੀ ਭਾਵਨਾ ਪੈਦਾ ਹੋ ਰਹੀ ਹੈ, ਇਹਨੂੰ ਮੈਂ ਪਰਾਏ ਧਨ ਨੂੰ ਨਾ ਤੱਕਣ ਵਾਲੇ ਨਜ਼ਰੀਏ ਨਾਲ ਵੇਖ ਸਕਣਾ ਔਰ ਖੁਸ਼ ਹੋ ਸਕਣਾ ਕਿ ਇਹ ਕਿਸੇ ਦਾ ਹੈ। ਕੰਨਾਂ ਨਾਲ ਮੈਂ ਨਿੰਦਿਆ ਸੁਣਨਾ, ਸਾਰਾ ਦਿਨ ਨੈਗੇਟਿਵ ਬੋਲ ਸੁਣਦਾ। ਜਦੋਂ ਕੋਈ ਕਿਸੇ ਦੀ ਮਿੱਟੀ ਪਲੀਤ ਕਰਦਾ ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਮੈਂ ਸਾਰਾ ਦਿਨ ਐਵੇਂ ਦੀਆਂ ਗੱਲਾਂ ਸੁਣਦਾ ਰਹਿੰਦਾ। ਕੀ ਕੋਈ ਹੋਰ ਵੀ ਪੋਸੀਬਿਲਿਟੀ ਹੈ ਕੰਨਾਂ 'ਚ? ਕੰਨਾਂ ਰਾਹੀਂ ਮੈਂ ਹੋਰ ਕੀ ਸੁਣ ਸਕਣਾ? ਤਾਂ ਜਦੋਂ ਮੈਂ ਖੋਜ ਕੀਤੀ ਤੇ ਮੈਨੂੰ ਪਤਾ ਲੱਗਾ ਯਾਰ ਮੇਰੇ ਕੰਨ ਤੇ ਸੱਚ ਵੀ ਸੁਣ ਲੈਣਗੇ, ਪਿਆਰ ਦੇ ਬੋਲ ਵੀ ਸੁਣ ਸਕਦੇ ਨੇ। ਤਾਂ ਮੈਂ ਆਪਣੇ ਮਨ ਦੀ ਖੋਜ ਕੀਤੀ ਔਰ ਤਨ ਦੀ ਖੋਜ ਕੀਤੀ, ਤਾਂ ਮੈਂ ਬੁਰਾਈਆਂ ਨੂੰ ਛੱਡ ਦਿੱਤਾ। ਇਹਨਾਂ ਹੱਥਾਂ ਨਾਲ ਮੈਂ ਸ਼ਰਾਬ ਪੀਨਾ, ਤਾਂ ਇਹ ਹੱਥ ਤੇ ਮੈਂ ਪੰਜਾਂ ਪਿਆਰਿਆਂ ਅੱਗੇ ਕਰਕੇ ਅੰਮ੍ਰਿਤਪਾਨ ਵੀ ਕਰ ਸਕਦਾ। ਇਹਨਾਂ ਹੱਥਾਂ ਨਾਲ ਮੈਂ ਬੇਗਾਨੇ ਹੱਕ ਖਾਂਦਾ, ਰਿਸ਼ਵਤ ਲੈਂਦਾ, ਯਾਰ ਇਹਨਾਂ ਹੱਥਾਂ ਨਾਲ ਹੋਰ ਕੀ ਕਰ ਸਕਦਾ? ਇਹਨਾਂ ਹੱਥਾਂ ਨਾਲ ਤਾਂ ਮੈਂ ਦਸਾਂ ਨਵਾਂ ਦੀ ਕਿਰਤ ਵੀ ਕਰ ਸਕਦਾ, ਕਿਸੇ ਦੀ ਹੈਲਪ ਵੀ ਕਰ ਸਕਦਾ। ਇਹਨੂੰ ਕਹਿੰਦੇ ਨੇ ਤਨ ਔਰ ਮਨ ਦੀ ਖੋਜ, ਕਿ ਇਹ ਸਾਡੀ ਸੋਚ ਕੈਸੀ ਔਰ ਸਾਡਾ ਬਿਹੇਵੀਅਰ ਕੈਸਾ। ਮੈਂ ਮਨ ਤਨ ਖੋਜ ਖੋਜਿੰਦਿਆਂ ਸੋ ਪ੍ਰਭ ਲੱਥਾ ਲੋੜ, ਲੱਭ ਲਿਆ, ਪਰ ਲੱਭਿਆ ਕਿਵੇਂ? ਵਿਸ਼ਟ ਗੁਰੂ ਮੈਂ ਪਾਇਆ, ਜਿਨ ਹਰ ਪ੍ਰਭ ਦਿੱਤਾ ਜੋੜ। ਵਿਸ਼ਟ ਦਾ ਮਤਲਬ ਵਿਚੋਲਾ, ਮੈਨੂੰ ਵਿਚੋਲਾ ਗੁਰੂ ਮਿਲ ਪਿਆ ਜਿਨੇ ਮੈਨੂੰ ਇਹ ਖੋਜ ਕਰਨ ਦਾ ਢੰਗ ਦੱਸਿਆ। ਮੈਨੂੰ ਵਿਚੋਲਾ ਗੁਰੂ ਮਿਲਿਆ, ਜਿਸ ਤਰ੍ਹਾਂ ਹੀ ਮੇਰੇ ਅੰਦਰ ਇਹ ਸੰਭਾਵਨਾਵਾਂ ਪੈਦਾ ਹੋਈਆਂ ਕਿ ਤੇਰੇ ਅੰਦਰ ਇਹ ਸੰਭਾਵਨਾਵਾਂ ਨੇ। ਗੁਰੂ ਨੇ ਮੈਨੂੰ ਦੱਸਿਆ ਵੀ ਭਲਿਆ ਤੂੰ ਰੱਬ ਦਾ ਰੂਪ ਹੈ, ਮਨ ਤੂੰ ਜੋਤ ਸਰੂਪ ਹੈ। ਗੁਰੂ ਨੇ ਮੈਨੂੰ ਦੱਸਿਆ ਵੀ ਤੂੰ ਸੱਚ ਵੀ ਬੋਲ ਸਕਦਾ, ਦਇਆ ਵੀ ਕਰ ਸਕਦਾ, ਪ੍ਰੇਮ ਨਾਲ ਵੀ ਰਹਿ ਸਕਦਾ, ਤੇਰੀ ਬੋਲੀ ਮਿੱਠੀ ਵੀ ਹੋ ਸਕਦੀ ਹੈ, ਲੋਕਾਂ ਦੀਆਂ ਲੱਤਾਂ ਖਿੱਚਣ ਦੀ ਬਜਾਏ ਲੋਕਾਂ ਦੀ ਹੈਲਪ ਵੀ ਕਰ ਸਕਦਾ ਹੈ, ਵਿਕਾਰਾਂ ਦੇ ਵਿੱਚ ਫਸਣ ਦੀ ਬਜਾਏ ਸੱਚ ਦੇ ਨਾਲ ਵੀ ਜੁੜ ਸਕਦਾ ਹੈ, ਤੂੰ ਹੈਵਾਨ ਬਣਿਆ ਹੋਇਆ ਹੈ, ਤੂੰ ਰੱਬ ਵਰਗਾ ਹੋ ਕੇ ਵੀ ਜੀ ਸਕਦਾ ਹੈ। ਵਿਸ਼ਟ ਗੁਰੂ ਮੈਂ ਪਾਇਆ, ਜਿਨ ਹਰ ਪ੍ਰਭ ਦਿੱਤਾ ਜੋੜ, ਜਿਨੇ ਮੈਨੂੰ ਰੱਬ ਦੇ ਨਾਲ ਜੋੜ ਦਿੱਤਾ, ਹੁਣ ਜੋੜਿਆ ਹੈ ਗੁਰੂ ਨੇ ਮੇਰੀ ਸੋਚ ਨੂੰ, ਹੈ ਤੇ ਅੰਦਰ ਹੀ ਸਾਰਾ ਕੁਛ, ਹੈ ਤੇ ਸੰਸਾਰ ਵਿੱਚ ਹੀ ਸਾਰਾ ਕੁਛ, ਗੁਣ ਔਗਣ ਅੰਦਰ ਹੀ ਨੇ ਨਾ। ਸਿਰਫ ਅਸੀਂ ਗਲਤ ਐਗਜ਼ਿਟ ਲੈ ਲਿਆ ਤਾਂ ਅਸੀਂ ਯੂ ਟਰਨ ਲੈਣਾ। ਤਾਂ ਮੈਂ ਵਿਚੋਲਾ ਵਕੀਲ ਗੁਰੂ ਮੈਨੂੰ ਮਿਲ ਗਿਆ, ਜਿਸ ਨੇ ਮੈਨੂੰ ਖੋਜ ਦਾ ਢੰਗ ਦੱਸਿਆ। ਮੈਂ ਮਨ ਤਨ ਨੂੰ ਖੋਜਿਆ ਤੇ ਗੁਰੂ ਨੇ ਮੈਨੂੰ ਮੇਰੇ ਅੰਦਰ ਹੀ ਪ੍ਰਭੂ ਦੇ ਨਾਲ ਜੋੜ ਦਿੱਤਾ, ਮੈਂ ਰੱਬ ਵਰਗਾ ਇਨਸਾਨ ਹੋ ਗਿਆ। ਹੁਣ ਇਹ ਪੋਸੀਬਿਲਿਟੀ ਹਰ ਇਨਸਾਨ ਵਿੱਚ ਹੈ ਔਰ ਬੜਾ ਸੌਖਾ ਜਿਹਾ ਕੰਮ ਹੈ ਜੇ ਕੋਈ ਕਰਨਾ ਚਾਹੇ। ਮਹਿਲਾ ਤੀਜਾ, ਮਾਇਆ ਧਾਰੀ ਅਤ ਅੰਨਾ ਬੋਲਾ। ਅਤ ਦਾ ਮਤਲਬ ਬਹੁਤ ਜ਼ਿਆਦਾ, ਮਾਇਆ ਧਾਰੀ। ਹੁਣ ਅਸੀਂ ਨਾ ਆਮ ਕਰਕੇ ਸ਼ਬਦ ਅਮੀਰ ਬੰਦਿਆਂ ਵਾਸਤੇ ਵਰਤ ਲੈਂਦੇ, ਪੈਸੇ ਵਾਲਿਆਂ ਵਾਸਤੇ। ਇਹ ਗੱਲ ਯਾਦ ਰੱਖਣ ਵਾਲੀ ਹੈ ਕਿ ਮਾਇਆ ਧਾਰੀ ਅਮੀਰ ਬੰਦਿਆਂ ਵਾਸਤੇ ਨਹੀਂ ਹੈ। ਮਾਇਆ ਧਾਰੀ ਕੋਈ ਗਰੀਬ ਵੀ ਹੋ ਸਕਦਾ ਹੈ ਜਿਹੜਾ ਪੈਸੇ ਕਰਕੇ ਗਰੀਬ ਹੈ। ਜ਼ਰੂਰੀ ਨਹੀਂ ਕਿ ਪੈਸੇ ਵਾਲਾ ਅਮੀਰ ਬੰਦਾ ਹੀ ਮਾਇਆ ਧਾਰੀ ਹੋਵੇ, ਤੇ ਜ਼ਰੂਰੀ ਨਹੀਂ ਕਿ ਹਰ ਗਰੀਬ ਜਿਹੜਾ ਹੈ ਮਾਇਆ ਧਾਰੀ ਹੋਵੇ, ਨਾ ਉਹ ਸਾਰੇ ਬੰਦੇ ਚੰਗੇ ਹੋਣ, ਇਹ ਨਹੀਂ ਹੈ। ਮਾਇਆ ਧਾਰੀ ਦਾ ਮਤਲਬ ਜਿਸਨੇ ਮਾਇਆ ਧਾਰਨ ਕੀਤੀ ਹੋਈ ਹੈ ਅੰਦਰ, ਤੇ ਮਾਇਆ ਦਾ ਮਤਲਬ ਤੁਸੀਂ ਕਲਾਸ ਵਾਲੇ ਸਾਰੇ ਸਪਸ਼ਟ ਹੀ ਹੋ ਨਾ। ਮਾਇਆ ਦਾ ਮਤਲਬ ਪੈਸਾ ਨਹੀਂ ਹੈ, ਮਾਇਆ ਦਾ ਮਤਲਬ ਔਰਤ ਨਹੀਂ ਹੈ, ਮਾਇਆ ਦਾ ਮਤਲਬ ਇੱਕ ਮੈਂਟੈਲਿਟੀ ਹੈ, ਇੱਕ ਸੋਚ, ਉਹ ਸੋਚ ਜਿਹੜੀ ਸਾਨੂੰ ਹਰ ਇੱਕ ਦੇ ਅੰਦਰ ਰੱਬ ਨਹੀਂ ਵੇਖਣ ਦਿੰਦੀ,
ਉਹ ਸੋਚ ਜਿਹੜੀ ਸੋਚ ਸਾਨੂੰ ਇੱਕ ਦੂਜੇ ਨਾਲ ਰੱਬ ਵਰਗਾ ਪਿਆਰ ਸਤਿਕਾਰ ਨਹੀਂ ਕਰਨ ਦਿੰਦੀ, ਉਹ ਸੋਚ ਜੋ ਸਾਡੇ ਅੰਦਰ ਸੈਲਫਿਸ਼ਨੈਸ ਪੈਦਾ ਕਰਦੀ ਹੈ, ਉਹ ਸੋਚ ਜੋ ਸਾਨੂੰ ਅੰਦਰੋਂ ਹੋਰ ਤੇ ਬਾਹਰੋਂ ਹੋਰ ਬਣਾਉਂਦੀ ਹੈ, ਉਸ ਸੋਚ ਨੂੰ ਮਾਇਆ ਕਹਿੰਦੇ ਨੇ। ਤੇ ਜਿਹੜਾ ਇਸ ਸੋਚ ਦਾ ਧਾਰਨੀ ਹੈ, ਅੰਨਾ ਬੋਲਾ, ਉਹ ਅੰਨਾ ਵੀ ਹੈ ਤੇ ਬੋਲਾ ਵੀ ਹੈ। ਜਿਹਦੀ ਐਸੀ ਸੋਚ ਹੋਏਗੀ ਉਹ ਸੱਚ ਨਹੀਂ ਸੁਣੇਗਾ, ਉਹ ਪ੍ਰੇਮ ਦੀ ਗੱਲ ਨਹੀਂ ਸੁਣੇਗਾ, ਬੋਲਾ ਹੋ ਜਾਏਗਾ। ਇੱਕ ਕੰਨੋਂ ਸੁਣੇਗਾ, ਦੂਜੇ ਕੱਢ ਦੇਵੇਗਾ, ਬੋਲਾ ਨਹੀਂ ਸੁਣੇਗਾ। ਉਹਨੂੰ ਕੁਛ ਹੋਰ ਕਹੋਗੇ, ਕੁਛ ਹੋਰ ਹੀ ਸਮਝੇਗਾ। ਤੇ ਅੰਨਾ ਵੀ ਉਹ ਹੋਏਗਾ, ਉਹ ਕਿਸੇ ਦੇ ਅੰਦਰ ਰੱਬ ਨੂੰ ਨਹੀਂ ਵੇਖੇਗਾ, ਉਹ ਮੇਰ ਤੇਰ ਦੇ ਵਿਤਕਰੇ ਹੀ ਦਿਸਣਗੇ, ਆਪਣੇ ਪਰਾਏ ਹੀ ਦਿਸਣਗੇ। ਸਭ ਮੈਂ ਜੋਤ ਜੋਤ ਹੈ ਸੋਏ ਦੀ ਗੱਲ ਨਹੀਂ ਕਰੇਗਾ। ਉਹ ਅੰਨਾ ਵੀ ਹੋਏਗਾ, ਬੋਲਾ ਵੀ ਹੋਏਗਾ। ਉਹਨੂੰ ਇਹ ਕਹੋ ਕਿ ਹਰ ਇੱਕ ਦੇ ਵਿੱਚ ਰੱਬ ਵਸਦਾ, ਉਹ ਕਹੇਗਾ ਨਾ, ਰੱਬ ਉੱਤੇ ਵਸਦਾ ਹੈ, ਕਿਉਂਕਿ ਉਹਨੇ ਵੇਖਣਾ ਹੀ ਨਹੀਂ, ਉਹਨੇ ਸੱਚੀ ਗੱਲ ਸੁਣਨੀ ਹੀ ਨਹੀਂ, ਸੁਣੇਗਾ ਤੇ ਅਪਣਾਉਣਾ। ਤਾਂ ਜਿਹੜਾ ਮਾਇਆਧਾਰੀ ਹੈ, ਮਾਇਆਧਾਰੀ ਦਾ ਮਤਲਬ ਅਮੀਰ ਨਹੀਂ, ਜਿਸ ਦੀ ਸੋਚ ਮਾਇਆ ਵਾਲੀ ਹੈ, ਤੇ ਇਹ ਸੋਚ ਕਿਸੇ ਪੈਸੇ ਕਰਕੇ ਗਰੀਬ ਬੰਦੇ ਦੀ ਵੀ ਹੋ ਸਕਦੀ ਹੈ, ਤੇ ਇਹ ਸੋਚ ਕਿਸੇ ਪੈਸੇ ਕਰਕੇ ਅਮੀਰ ਬੰਦੇ ਦੀ ਵੀ ਹੋ ਸਕਦੀ ਹੈ, ਇਹ ਸੋਚ ਕਿਸੇ ਔਰਤ ਦੀ ਵੀ ਹੋ ਸਕਦੀ ਹੈ, ਕਿਸੇ ਬੰਦੇ ਦੀ ਵੀ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਅਖਵਾਨ ਵਾਲੇ ਜੋ ਅਖੌਤੀ ਲੋਕ ਨੇ, ਉਹਨਾਂ ਦੀ ਹੋ ਸਕਦੀ ਹੈ, ਕਿਸੇ ਦੀ ਵੀ ਹੋ ਸਕਦੀ ਹੈ। ਤੇ ਉਹ ਬੰਦਾ ਅੰਨਾ ਹੋਏਗਾ, ਉਹ ਬੰਦਾ ਬੋਲਾ ਹੋਏਗਾ, ਜਿਹਨੇ ਮਾਇਆ ਨੂੰ ਧਾਰਨ ਕੀਤਾ ਹੋਇਆ ਹੈ, ਜਿਸ ਦੀ ਸੋਚ ਮਾਇਆ ਵਾ। ਤੇ ਉਹਦੀ ਨਿਸ਼ਾਨੀ ਕੀ ਇਹ ਸ਼ਬਦ ਨਾ ਸੁਣਈ ਬਹਰੋਲ ਕਚੋਲਾ, ਉਹ ਮਨੁੱਖ ਗੁਰੂ ਦਾ ਗਿਆਨ ਨਹੀਂ ਸੁਣੇਗਾ, ਗੁਰੂ ਦੇ ਸ਼ਬਦ ਦੀ ਗੱਲ ਨਹੀਂ ਸੁਣੇਗਾ, ਜੋ ਯੂਨੀਵਰਸਲ ਟਰੁੱਥ ਹੈ ਉਹਦੀ ਗੱਲ ਨਹੀਂ ਸੁਣੇਗਾ। ਬਹਰੋਲ ਕਚੋਲਾ ਦਾ ਮਤਲਬ ਰੌਲਾ ਗੌਲਾ, ਰੋਲ ਕਚੋਲਾ ਦਾ ਮਤਲਬ ਰੌਲਾ ਗੌਲਾ, ਉਹਦੇ ਅੰਦਰ ਬੜਾ ਰੌਲਾ ਗੌਲਾ ਹੋਰ ਹੀ ਪਿਆ ਹੋਏਗਾ। ਜਿਵੇਂ ਅਸੀਂ ਕਹਾਵਤ ਹੈ ਨਾ ਕਿ ਵਿਆਹ ਵਾਲੇ ਘਰ ਦੇ ਵਿੱਚ ਚੱਕੀ ਰਾਣ ਵਾਲੇ ਨੂੰ ਕੌਣ ਪੁੱਛਦਾ ਹੈ, ਜਿੱਥੇ ਵਿਆਹ ਦੇ ਵਿੱਚ ਬੈਂਡ ਵਾਜੇ ਵੱਜਦੇ ਹੋਣ, ਢੋਲ ਵੱਜਦੇ ਹੋਣ, ਇੱਕ ਪਾਸੇ ਢੋਲ ਵੱਜ ਰਹੇ ਹੋਣ ਤੇ ਇੱਕ ਪਾਸੇ ਚੱਕੀ ਵਾਲਾ ਟਕ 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 ਕਰ ਰਿਹਾ, ਟਕ ਟਕ ਦੀ ਆਵਾਜ਼ ਕਿੰਨੇ ਸੁਣੀ, ਜਿੱਥੇ ਇੰਨਾ ਰੌਲਾ, ਜਿੱਥੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਸਾ ਤ੍ਰਿਸ਼ਨਾ ਚੁਗਲੀ ਨਿੰਦਾ ਆਦਿਕ ਦਾ ਰੌਲਾ ਪਿਆ ਹੋਏ ਅੰਦਰ, ਉੱਥੇ ਸੱਚ ਦੀ ਆਵਾਜ਼ ਸੁਣਦਾ ਹੀ ਨਹੀਂ, ਉਹ ਨਹੀਂ ਸੁਣੇਗਾ, ਕਿਉਂਕਿ ਉਹਦੇ ਅੰਦਰ ਮਾਇਆ ਵਾਲੀ ਸੋਚ ਹੈ, ਉਹਦੇ ਅੰਦਰ ਵਿਕਾਰਾਂ ਦਾ ਰੌਲਾ ਗੌਲਾ ਹੈ, ਉਹਦੇ ਅੰਦਰ ਹੋਰ ਬੜੇ ਰੌਲੇ ਗੌਲੇ ਨੇ। ਉਹਨੂੰ ਕਵੀ ਨਾ ਕਿ ਸੱਚੇ ਰਾਹ ਤੇ ਤੁਰ, ਸਿੰਪਲ ਜ਼ਿੰਦਗੀ, ਉਹ ਕਹਿੰਦਾ ਨਾ, ਉਹਦੇ ਅੰਦਰ ਤੀਰਥਾਂ ਦਾ ਰੌਲਾ ਪਿਆ ਹੈ ਕਿ ਮੈਂ ਤੀਰਥਾਂ ਤੇ ਨਾਵਾਂਗਾ ਤਾਂ ਮੇਰੀ ਮੁਕਤੀ ਹੋਣੀ ਹੈ, ਉਹਦੇ ਅੰਦਰ ਫੁੱਲ ਚੁੱਕ ਕੇ ਕੀਰਤਪੁਰ ਗੰਗਾ ਵਿੱਚ ਪਾਉਣ ਦਾ ਰੌਲਾ ਪਿਆ ਹੋਏਗਾ, ਵਰਤਨ ਰਾਤੇ ਸ਼ਰਾਧਾਂ ਦਾ ਰੌਲਾ ਪਿਆ ਹੋਏਗਾ, ਬਾਬਿਆਂ ਦਾ ਰੌਲਾ ਪਿਆ ਹੋਏਗਾ, ਕਰਾਮਾਤਾਂ ਦਾ ਰੌਲਾ ਪਿਆ ਹੋਏਗਾ, ਜਪ ਤਪ ਸੰਜਮ ਦਾ ਰੌਲਾ ਪਿਆ ਹੋਏਗਾ, ਇਹੋ ਜਿਹੇ ਰੌਲ ਕਚੋਲੇ ਉਹਦੇ ਅੰਦਰ ਚੱਲਦੇ ਹੋਣਗੇ। ਸ਼ਬਦ ਨੂੰ, ਸੱਚ ਨੂੰ ਉਹ ਨਹੀਂ ਸੁਣੇਗਾ, ਉਹਦੇ ਅੰਦਰ ਵਿਕਾਰਾਂ ਦਾ, ਮਨਮਤਾਂ ਦਾ, ਕਰਮ ਕਾਂਡਾਂ ਦਾ ਰੌਲਾ ਪਿਆ ਹੋਏਗਾ। ਉਹਨੂੰ ਕਹਿੰਦੇ ਨੇ ਅੰਨਾ ਬੋਲਾ, ਤੇ ਮਾਇਆਧਾਰੀ ਦਾ ਮਤਲਬ ਜਿਸ ਦੀ ਸੋਚ ਮਾਇਆ ਵਾਲੀ, ਮੈਂਟੈਲਿਟੀ। ਹੁਣ ਇਹਦੇ ਵਿੱਚੋਂ ਬਾਹਰ ਨਿਕਲਣ ਦਾ ਸਾਧਨ ਕੀ ਹੈ? ਗੁਰਮੁਖ ਜਾਪੈ ਸ਼ਬਦ ਲਿਵ ਲਾਏ। ਇੱਥੇ ਜਾਪੈ ਦਾ ਮਤਲਬ ਹੈ ਜਾਪਣਾ, ਪਛਾਣ ਹੋਣੀ, ਦਿਸਣਾ। ਜਪ ਦਾ ਮਤਲਬ ਜਾਣਨਾ, ਦਿਸਣਾ। ਗੁਰਮੁਖ ਜਾਪੈ ਦਾ ਮਤਲਬ ਗੁਰੂ ਦੀ ਰਾਹੀਂ ਇਹ ਪਛਾਣ ਹੁੰਦੀ ਹੈ। ਗੁਰਮੁਖ ਜਾਪੈ ਸ਼ਬਦ ਲਿਵ ਲਾਏ, ਜੋ ਮਨੁੱਖ ਸਤਿਗੁਰ ਦੇ ਸਨਮੁਖ ਹੁੰਦਾ ਔਰ ਗੁਰੂ ਦੇ ਸ਼ਬਦ ਦੇ ਵਿੱਚ ਲਿਵ ਜੋੜਦਾ ਹੈ, ਉਹ ਜਾਪੈ ਦਾ ਮਤਲਬ ਦਿਸ ਜਾਂਦਾ ਹੈ, ਉਹਦੀ ਪਹਿਚਾਣ ਹੋ ਜਾਂਦੀ ਹੈ, ਉਹਨੂੰ ਮਾਣ ਆਦਰ ਸਤਿਕਾਰ ਮਿਲਦਾ ਹੈ। ਜੋ ਸਤਿਗੁਰ ਦੇ ਸਨਮੁਖ ਹੁੰਦਾ ਹੈ ਉਹ ਇਉਂ ਦਿਸ ਪੈਂਦਾ ਹੈ ਕਿ ਉਹ ਗੁਰੂ ਦੇ ਸ਼ਬਦ ਵਿੱਚ ਆਪਣੀ ਲਗਨ ਲਾਉਂਦਾ ਹੈ। ਲਿਵ ਲਾਏ ਦਾ ਮਤਲਬ ਇਹ ਨਹੀਂ ਕਿ ਸਮਾਧੀ ਲਾਉਂਦਾ ਹੈ, ਪਿਆਰ, ਉਹ ਗੁਰੂ ਦੇ ਸ਼ਬਦ ਵਿੱਚ ਪਿਆਰ ਪਾਉਂਦਾ ਹੈ। ਤੇ ਜਾਪੈ ਦਾ ਮਤਲਬ ਉਹ ਜਾਪਦਾ ਹੈ, ਇਸ ਦੁਨੀਆਂ ਦੇ ਅੰਦਰ ਉਹਨੂੰ ਮਾਣ ਮਿਲਦਾ ਹੈ, ਸਤਿਕਾਰ ਮਿਲਦਾ ਹੈ, ਉਹ ਮਸ਼ਹੂਰ ਹੋ ਜਾਂਦਾ ਹੈ, ਉਹ ਪ੍ਰਸਿੱਧ ਹੋ ਜਾਂਦਾ ਹੈ, ਉਹਨੂੰ ਇਸ ਦੁਨੀਆਂ ਵਿੱਚ ਮਾਣ ਆਦਰ ਸਤਿਕਾਰ ਮਿਲਦਾ ਹੈ, ਜੋ ਗੁਰੂ ਦੇ ਦੱਸੇ ਰਾਹਾਂ ਤੇ ਤੁਰਦਾ ਹੈ ਔਰ ਜੋ ਗੁਰੂ ਦੇ ਸ਼ਬਦ ਦੇ ਅੰਦਰ, ਉਪਦੇਸ਼ ਦੇ ਅੰਦਰ, ਗੁਰੂ ਦੇ ਵੇ ਆਫ ਲਾਈਫ ਦੇ ਵਿੱਚ ਜੋ ਆਪਣੀ ਲਗਨ ਲਗਾਉਂਦਾ ਹੈ, ਔਰ ਉਹ ਦਿਸ ਜਾਏਗਾ ਜਿੱਥੇ ਵੀ ਜਾਏਗਾ, ਜਾਪੇਗਾ ਉਹ।
ਤੁਸੀਂ ਦੇਖ ਲਓ ਆਮ ਸਮਾਜ ਵਿੱਚ, ਵਿਆਹ ਸ਼ਾਦੀ ਵਿੱਚ ਜਾਂ ਹੋਰ ਕਿਸੇ ਸਮਾਗਮ ਤੇ ਜਾਂ ਆਮ ਵਿਚਰਦਿਆਂ, ਜਿਹੜੇ ਚੰਗੇ ਬੰਦੇ ਨੇ ਉਹ ਚੰਗੇ ਸੁਭਾਅ ਤੋਂ ਜਾਪ ਜਾਂਦੇ ਨੇ, ਉਹ ਚੰਗੇ ਸੁਭਾਅ ਤੋਂ ਜਾਪ ਜਾਂਦੇ ਨੇ। ਉਹ ਕਿਸੇ ਦੇ ਵਿਆਹ ਸ਼ਾਦੀ ਵਿੱਚ ਜਾਣਗੇ ਤੇ ਉੱਥੇ ਵਿਹਲੇ ਨਹੀਂ ਬਹਿਣਗੇ, ਉਹ ਹੈਲਪ ਕਰਨ ਦੀ ਟਰਾਈ ਕਰਨਗੇ, ਉਹ ਕਿਸੇ ਦਾ ਨੁਕਸਾਨ ਨਹੀਂ ਕਰਨਗੇ, ਉਹ ਪਿਆਰ ਦੇ ਨਾਲ ਬੋਲਣਗੇ, ਉਹ ਕਿਸੇ ਦੇ ਵਿਗੜ ਦੇ ਕੰਮ ਨੂੰ ਸਵਾਰਨਗੇ, ਤਾਂ ਆਟੋਮੈਟਿਕਲੀ ਪਤਾ ਲੱਗ ਜਾਣਾ ਯਾਰ ਕਿੰਨਾ ਚੰਗਾ ਬੰਦਾ ਆ। ਤੇ ਜਿਹੜੇ ਮਾੜੇ ਕੰਮ ਕਰਨ ਵਾਲੇ ਨੇ ਉਹਨਾਂ ਦਾ ਵੀ ਪਤਾ ਲੱਗ ਜਾਂਦਾ। ਹਰ ਨਾਮ ਸੁਣ ਮੰਨੇ, ਹਰ ਨਾਮ ਸਮਾਏ। ਨਾਮ ਦੇ ਮੰਮੇ ਨਾਲ ਸਿਹਾਰੀ ਹੈ ਨਾਮ ਵਿੱਚ, ਪਹਿਲੇ ਨਾਮ ਦੇ ਮੰਮੇ ਥੱਲੇ ਔਂਕੜ ਹੈ, ਉਹਦਾ ਮਤਲਬ ਕਰਤਾ ਕਾਰਕ ਇੱਕ ਵਚਨ ਪੁਲਿੰਗ ਸ਼ਬਦ ਹੈ। ਹਰ ਨਾਮ ਸੁਣ ਮੰਨੇ, ਜਿਹੜਾ ਹਰਿਨਾਮ ਨੂੰ ਸੁਣ ਕੇ ਮੰਨਦਾ ਹੈ, ਨਾਮ ਨੂੰ ਸੁਣਿਆ ਔਰ ਨਾਮ ਨੂੰ ਮੰਨ ਲਿਆ। ਹੁਣ ਨਾਮ ਦਾ ਮਤਲਬ ਹੁਕਮ, ਰੱਬ ਦੇ ਹੁਕਮ ਬਾਰੇ ਸੁਣਿਆ। ਹੁਣ ਇਹ ਗੱਲ ਅਸੀਂ ਸੁਣੀ ਨਾ, ਹੁਕਮੀ ਹੋਣ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਣ ਜੀ, ਹੁਕਮ ਮਿਲੇ ਵਡਿਆਈ, ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁੱਖ ਪਾਈ ਹੈ, ਇੱਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੇ ਸਦਾ ਪੁਆਈ ਹੈ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਇਹ ਗੱਲ ਸੁਣੀ ਤੇ ਜੇ ਫਿਰ ਇਹਨੂੰ ਮੰਨ ਲਵੇ, ਨਾਨਕ ਹੁਕਮੇ ਜੇ ਬੁੱਝੇ ਤਾਂ ਉਹ ਕੀ ਕਹੇਗਾ, ਤਾਂ ਹਉਮੈ ਕਹਿ ਨਾ ਕੋਈ। ਹਰ ਨਾਮ ਸੁਣ ਮੰਨੇ, ਜਿਹੜਾ ਪ੍ਰਭੂ ਦੇ ਹੁਕਮ ਨੂੰ ਸੁਣਦਾ ਹੈ, ਹੁਕਮ ਦੀ ਵਿਚਾਰ ਸੁਣਦਾ ਹੈ ਔਰ ਹੁਕਮ ਨੂੰ ਮੰਨਦਾ ਹੈ, ਹਰ ਨਾਮ ਸਮਾਏ ਉਹ ਹੁਕਮ ਦੇ ਰਾਹੀਂ ਰੱਬ ਦੇ ਵਿੱਚ ਸਮਾ ਜਾਂਦਾ ਹੈ। ਨਾਮ ਰਾਹੀਂ, ਹੁਕਮ ਰਾਹੀਂ, ਹੁਕਮ ਵਿੱਚ ਚੱਲ ਕੇ ਰੱਬ ਦੇ ਵਿੱਚ ਹੀ ਸਮਾ ਜਾਂਦਾ। ਹੁਕਮ ਦਾ ਮਤਲਬ ਸਿਸਟਮ, ਹੁਕਮ ਦਾ ਮਤਲਬ ਰਜ਼ਾ ਪਾਣਾ। ਜੇ ਸੌਖੀ ਸ਼ਬਦਾਵਲੀ ਚ ਬੋਲਣਾ ਹੋਏ ਤਾਂ ਜੋ ਗੁਰੂ ਦਾ ਹੁਕਮ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਦਿੱਤਾ ਹੋਇਆ ਵੇ ਆਫ ਲਾਈਫ ਹੈ, ਇਹਨੂੰ ਚੰਗੀ ਤਰ੍ਹਾਂ ਸੁਣੇ ਸਮਝੇ ਔਰ ਵੇ ਆਫ ਲਾਈਫ ਨੂੰ ਅਪਣਾਏ, ਤੇ ਇਸ ਵੇ ਆਫ ਲਾਈਫ ਨੂੰ ਅਪਣਾ ਕੇ ਬੰਦਾ ਰੱਬ ਦੇ ਅੰਦਰ ਸਮਾ ਜਾਏਗਾ। ਜੋ ਤਿਸ ਭਾਵੈ ਸੋ ਕਰੇ ਕਰਾਇਆ, ਜੋ ਪ੍ਰਭੂ ਨੂੰ ਪਾਉਂਦਾ ਹੈ ਉਹੀ ਕਰਦਾ ਹੈ ਔਰ ਉਹੀ ਕਰਾਉਂਦਾ ਹੈ, ਉਹੀ ਕਰਦਾ ਹੈ, ਉਹੀ ਕਰਾਉਂਦਾ ਹੈ। ਹੁਣ ਇਹਦਾ ਮਤਲਬ ਹੈ ਕਿ ਭਾਵੇ ਦਾ ਮਤਲਬ ਹੈ ਪਾਣਾ, ਰਜਾ, ਜੋ ਰੱਬ ਦੀ ਰਜਾ ਹੈ, ਰੱਬ ਦੀ ਰਜਾ ਦੇ ਅੰਦਰ ਹੀ ਪ੍ਰਭੂ ਸਭ ਕੁਛ ਕਰ ਰਿਹਾ ਹੈ ਔਰ ਰੱਬ ਦੀ ਰਜਾ ਵਿੱਚ ਜੀਵਾਂ ਤੋਂ ਕਰਾ ਰਿਹਾ ਹੈ, ਰਜਾ ਤੋਂ ਬਾਹਰ ਕੁਛ ਨਹੀਂ ਹੈ। ਜਿੰਨੇ ਵੀ ਸੁੱਖ ਨੇ, ਦੁੱਖ ਨੇ, ਇਹ ਸਭ ਰਜਾ ਵਿੱਚ ਨੇ, ਹੁਕਮ ਵਿੱਚ ਨੇ। ਔਰ ਇਹ ਚੀਜ਼ ਨੂੰ ਅਸੀਂ ਸਿੰਪਲ ਇੱਕ ਮਿਸਾਲ ਨਾਲ ਸਮਝ ਸਕਦੇ ਹਾਂ। ਇੱਕ ਰਜ਼ਾ ਹੈ ਨਾ, ਇੱਕ ਭਾਣਾ ਹੈ, ਸਿਸਟਮ ਹੈ ਕਿ ਧਰਤੀ ਵਿੱਚ ਜਿਹੜੀ ਚੀਜ਼ ਬੀਜਾਂਗੇ ਉਹ ਉੱਗ ਜਾਏਗੀ, ਉਹ ਵਰਖਸ਼ ਬਣੇਗਾ, ਉਹਨੂੰ ਫਲ ਲੱਗਣਗੇ। ਇੱਕ ਬੀਜ, ਇੱਕ ਬੰਦੇ ਨੇ ਕਿੱਕਰਾਂ ਦਾ ਬੀਜ ਬੀਜ ਦਿੱਤਾ ਤੇ ਰਜ਼ਾ ਹੁਣ ਇਹ ਵੀ ਜਿਹੜਾ ਬੀਜ ਬੀਜੋਗੇ ਉਹ ਉੱਗੇਗਾ। ਕਿੱਕਰ ਉੱਗੇ, ਕਿੱਕਰਾਂ ਨੂੰ ਹੁਣ ਸੂਲਾਂ ਲੱਗੀਆਂ, ਉੱਥੋਂ ਲੰਘਦਾ ਤੇ ਸੂਲਾਂ ਵੱਜਦੀਆਂ ਨੇ। ਤੇ ਇਹਦਾ ਹੁਣ ਇਹਦੇ ਵਿੱਚ ਦੋਸ਼ ਕਿਹਦਾ ਹੈ? ਕਿਉਂਕਿ ਰਜ਼ਾ ਇਹ ਹੈ ਕਿ ਜੋ ਚੀਜ਼ ਬੀਜੋਗੇ ਉਹਨੇ ਉੱਗਣਾ ਹੈ, ਧਰਤੀ ਨੇ ਉਹ ਕੁਛ ਉਗਾ ਦੇਣਾ। ਤੇ ਜੇ ਹੁਣ ਕੰਡੇ ਚੁੱਭ ਰਹੇ ਨੇ ਤੇ ਦੋਸ਼ ਕਿਹਦਾ ਹੈ? ਰਜ਼ਾ ਵਿੱਚ ਹੀ ਹੈ ਨਾ, ਹੁਕਮ ਵਿੱਚ ਹੀ ਹੈ ਨਾ। ਸੂਲ ਪਰ ਅਸੀਂ ਉਹ ਹੁਕਮ ਨੂੰ ਫੋਲੋ ਕੀਤਾ, ਉਹ ਸਿਸਟਮ ਨੂੰ ਫੋਲੋ ਕੀਤਾ, ਉਹ ਬੀਜ ਬੀਜਿਆ ਜਿਹਦੇ ਤੋਂ ਸੂਲਾਂ ਪੈਦਾ ਹੁੰਦੀਆਂ ਨੇ, ਹੈ ਹੁਕਮ ਵਿੱਚ। ਦੂਜੇ ਬੰਦੇ ਨਾਲ ਵਾਲੀ ਪੈਲੀ ਵਿੱਚ ਅੰਗੂਰ ਬੀਜੇ ਤੇ ਹੁਕਮ ਹੈ ਕਿ ਜਿਹੜਾ ਬੀਜ ਬੀਜੋਗੇ ਉੱਗੇਗਾ। ਉਹ ਸਿਸਟਮ ਦੇ ਅੰਦਰ ਅੰਗੂਰ ਦੀਆਂ ਵੱਲਾਂ ਹੋਈਆਂ ਵੱਡੀਆਂ, ਉਹਨਾਂ ਨੂੰ ਅੰਗੂਰ ਲੱਗੇ, ਉਹ ਹੁਣ ਅੰਗੂਰ ਖਾ ਰਿਹਾ ਹੈ। ਤਾਂ ਅੰਗੂਰ ਖਾ ਰਿਹਾ ਹੈ ਸਿਸਟਮ ਵਿੱਚ ਨਾ, ਉਹਨੇ ਉਹ ਸਿਸਟਮ ਫੋਲੋ ਕੀਤਾ ਜਿਹਦੇ ਵਿੱਚੋਂ ਫਲ ਮਿਲਣੇ ਨੇ, ਮਿਠਾਸ ਮਿਲਣੀ ਹੈ। ਉਹਨੇ ਉਹ ਸਿਸਟਮ ਫੋਲੋ ਕੀਤਾ ਜਿਹਦੇ ਵਿੱਚੋਂ ਕੰਡੇ ਮਿਲਣੇ ਨੇ। ਇਸੇ ਤਰ੍ਹਾਂ ਸਾਡੇ ਸੁੱਖ ਔਰ ਦੁੱਖ ਸਾਰੇ ਸਿਸਟਮ ਵਿੱਚ ਨੇ, ਹੁਕਮ ਵਿੱਚ ਨੇ। ਜਿਹੜੇ ਸੁਖੀ ਨੇ ਉਹ ਉਸ ਸਿਸਟਮ ਨੂੰ ਫੋਲੋ ਕਰ ਰਹੇ ਨੇ ਜਿਹਦੇ ਚੋਂ ਸੁੱਖ ਪੈਦਾ ਹੁੰਦੇ ਨੇ, ਖੁਸ਼ੀਆਂ। ਤੇ ਜਿਹੜੇ ਅਸੀਂ ਦੁਖੀ ਔਰ ਅਸ਼ਾਂਤ ਹਾਂ, ਅਸੀਂ ਉਹ ਸਿਸਟਮ ਫੋਲੋ ਕਰ ਰਹੇ ਹਾਂ ਜਿਸ ਸਿਸਟਮ ਦੇ ਅੰਦਰ ਦੁੱਖ ਪੈਦਾ ਹੋ ਜਾਂਦੇ ਨੇ। ਇਹ ਸਾਡੀ ਹੁਣ ਚਾਹਤ ਹੈ ਕਿ ਅਸੀਂ ਕੀ ਚਾਹੁੰਦੇ ਹਾਂ। ਪ੍ਰਭੂ ਆਪਣੇ ਹੁਕਮ ਦੇ ਅੰਦਰ ਕਰਦਾ ਔਰ ਕਰਾਉਂਦਾ ਹੈ। ਨਾਨਕ ਵੱਜਦਾ ਜੰਤ ਵਜਾਇਆ, ਜੀਵ ਵਾਜੇ ਵਾਂਗ ਵਜਾਇਆ ਜਾਂਦਾ ਹੈ, ਬੁਲਾਇਆ ਜਾਂਦਾ ਹੈ। ਜਿਵੇਂ ਵਾਜਾ ਹੈ ਉਵੇਂ ਵਾਜਾ ਵੱਜਦਾ, ਜਿਵੇਂ ਵਜਾਉਣ ਵਾਲਾ ਵਜਾਉਂਦਾ। ਹੁਣ ਦੇਖੋ ਹਾਰਮੋਨੀਅਮ ਪਿਆ ਹੈ ਤੇ ਪਿਆ ਹੈ, ਵੱਜ ਨਹੀਂ ਰਿਹਾ,
ਹੁਣ ਹਾਰਮੋਨੀਅਮ ਵਜਾਉਣ ਵਾਲਾ ਹਵਾ ਦੇਵੇਗਾ ਤੇ ਉਂਗਲਾਂ ਮਾਰੇਗਾ ਤੇ ਹਾਰਮੋਨੀਅਮ ਚੋਂ ਕਿਹੜੇ ਗੀਤ ਦੀ ਟੂਨ ਨਿਕਲੇਗੀ ਜਿਹੜੀਆਂ ਉਹ ਸੁਰਾਂ ਦਬਾਏਗਾ ਉਹ ਹੀ ਨਿਕਲੇਗਾ ਨਾ। ਜੇ ਉਹ ਗੁਰਬਾਣੀ ਦਾ ਕੋਈ ਸ਼ਬਦ ਗਾਏਗਾ ਹਾਰਮੋਨੀਅਮ ਨੇ ਉਸ ਤਰ੍ਹਾਂ ਵੱਜੀ ਜਾਣਾ, ਜੇ ਕੋਈ ਫਿਲਮੀ ਗੀਤ ਵਜਾਏਗਾ ਉਹਨੇ ਵੱਜੀ ਜਾਣਾ ਜਿਵੇਂ ਵਜਾਏਗਾ ਉਵੇਂ ਵੱਜੇਗਾ, ਸਿਸਟਮ ਹੈ। ਜਿਹੜੀ ਜਿਹੜੀ ਸੁਰ ਦਬਾਓਗੇ ਉਹ ਸੁਰ ਨਿਕਲੀ ਜਾਏਗੀ। ਇਸੇ ਤਰ੍ਹਾਂ ਸਾਡਾ ਸਰੀਰ ਸਾਡਾ ਜੀਵਨ ਹੈ ਇਹ ਵਾਜੇ ਦੀ ਤਰ੍ਹਾਂ, ਇਹਨੇ ਵੱਜਣਾ ਹੈ। ਹੁਣ ਇਹ ਰੱਬੀ ਸਿਸਟਮ ਦੇ ਅੰਦਰ ਵੱਜਣਾ, ਕੀ ਵਜਾਉਣਾ ਚਾਹੁੰਦੇ ਹੋ ਇਹਦੇ ਅੰਦਰ? ਇਹਦੇ ਅੰਦਰੋਂ ਕ੍ਰੋਧ ਦੀ ਟੂਨ ਕੱਢਣਾ ਚਾਹੁੰਦੇ ਹੋ ਤੇ ਕ੍ਰੋਧ ਅੱਗ ਬਬੂਲਾ ਹੋ ਜਾਏਗਾ, ਕ੍ਰੋਧ ਵਾਲੀ ਸੁਰ ਦਬਾਓ ਇਹ ਕ੍ਰੋਧ ਪੈਦਾ ਕਰੇਗਾ। ਪ੍ਰੇਮ ਵਾਲੀ ਸੁਰ ਦਬਾਓਗੇ ਇਹ ਪ੍ਰੇਮ ਪੈਦਾ ਕਰੇਗਾ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰੇਗਾ ਕਿ ਤੁਸੀਂ ਕਿਹੜੀਆਂ ਸੁਰਾਂ ਕਿਵੇਂ ਇਹਨੂੰ ਵਜਾਉਣਾ ਚਾਹੁੰਦੇ ਹੋ। ਕੋਈ ਕਾਮ ਦਾ ਵਾਜਾ ਵਜਾ ਰਿਹਾ ਹੈ, ਕੋਈ ਕ੍ਰੋਧ ਦਾ, ਕੋਈ ਲੋਭ ਮੋਹ ਦਾ, ਤੇ ਕੁਛ ਲੋਕ ਨੇ ਜੋ ਸਤ ਸੰਤੋਖ ਦਇਆ ਧਰਮ ਧੀਰਜ ਦੇ ਵਾਜੇ ਵਜਾ ਰਹੇ ਨੇ। ਇੱਕ ਜੰਤ ਵਾਜੇ ਦੀ ਤਰ੍ਹਾਂ ਹੈ, ਹੁਕਮ ਦੇ ਅੰਦਰ ਵੱਜਦਾ ਹੈ। ਜਿਸ ਵੀ ਹੁਕਮ ਨੂੰ ਇਹ ਫੋਲੋ ਕਰੇਗਾ ਉਵੇਂ ਹੀ ਇਹ ਵੱਜੀ ਜਾਏਗਾ। ਪੌੜੀ ਤੂੰ ਕਰਤਾ ਸਭ ਕੁਛ ਜਾਣ ਦਾ ਜੋ ਜੀਆ ਅੰਦਰ ਵਰਤੈ। ਇਹ ਜੀਆ ਨਹੀਂ ਪੜਨਾ, ਜੀਆ ਜੀਆ ਪੜੇਂਗੇ ਇਹਦਾ ਮਤਲਬ ਹੋ ਜਾਏਗਾ ਜੀਵਿਆ। ਇੱਥੇ ਜੀਆ ਜੀ ਦੇ ਐੜੇ ਨਾਲ ਕੰਨਾਂ ਲਗਾ ਕੇ ਬਹੁਵਚਨੀ ਬਣਾਇਆ ਗਿਆ ਹੈ। ਤੂੰ ਕਰਤਾ ਸਭ ਕੁਛ ਜਾਣ ਦਾ ਜੋ ਜੀਆ ਅੰਦਰ ਵਰਤੈ। ਹੇ ਸਿਰਜਣਹਾਰ ਪ੍ਰਭੂ ਜੋ ਜੀਵਾਂ ਦੇ ਮਨ ਵਿੱਚ ਵਰਤਦਾ ਹੈ, ਜੋ ਫੁਰਨੇ ਫੁਰਦੇ ਨੇ, ਤੂੰ ਸਭ ਕੁਛ ਜਾਣਨਾ, ਸਭ ਕੁਛ ਜਾਣਨਾ। ਤੇ ਯਾਦ ਰੱਖਣਾ ਉਹ ਸਵਰਗ ਵਿੱਚ ਉੱਤੇ ਬੈਠਾ ਨਹੀਂ ਜਾਣ ਰਿਹਾ, ਜਾਂ ਉੱਤੇ ਸੱਚਖੰਡ ਵਿੱਚ ਬੈਠਾ ਨਹੀਂ ਜਾਣ ਰਿਹਾ, ਜੰਨਤ ਦੋਜਕ ਵਿੱਚ ਬੈਠਾ ਨਹੀਂ ਜਾਣ ਰਿਹਾ। ਉਹ ਤੁਹਾਡੇ ਅੰਦਰ ਹੀ ਬੈਠਾ ਹੋਇਆ। ਜਦੋਂ ਤੁਸੀਂ ਸੱਚ ਬੋਲਦੇ ਹੋ ਨਾ, ਤੁਹਾਨੂੰ ਪਤਾ ਹੁੰਦਾ ਤੁਸੀਂ ਸੱਚ ਬੋਲ ਰਹੇ ਹੋ, ਤੇ ਜਦੋਂ ਅਸੀਂ ਝੂਠ ਬੋਲਦੇ ਹਾਂ ਸਾਨੂੰ ਪਤਾ ਹੁੰਦਾ ਕਿ ਮੈਂ ਝੂਠ ਬੋਲ ਰਿਹਾ, ਪਤਾ ਹੁੰਦਾ ਨਾ। ਤਾਂ ਸਾਡਾ ਆਪਣਾ ਆਪਾ ਜਾਣ ਰਿਹਾ, ਆਪਣੇ ਆਪੇ ਤੂੰ ਕਿਵੇਂ ਲੁਕਾਓਗੇ। ਮੈਂ ਤੁਹਾਡੇ ਨਾਲ ਈਰਖਾ ਕਰ ਰਿਹਾ, ਤੁਹਾਡੇ ਸਾਹਮਣੇ ਮੈਂ ਪ੍ਰਗਟ ਨਹੀਂ ਕਰ ਰਿਹਾ, ਤੁਹਾਡੇ ਸਾਹਮਣੇ ਮੈਂ ਪਿਆਰ ਵਾਲੇ ਬੋਲ ਬੋਲ ਰਿਹਾ, ਔਰ ਤੁਸੀਂ ਇਹ ਸਮਝ ਰਹੇ ਹੋ ਕਿ ਇਹ ਭਾਈ ਸਾਡੇ ਨਾਲ ਪ੍ਰੇਮ ਕਰਦਾ, ਪਰ ਮੈਂ ਅੰਦਰੋਂ ਈਰਖਾ ਕਰ ਰਿਹਾ। ਤੇ ਈਰਖਾ ਦੇ ਨਾਲ ਤੁਹਾਡਾ ਕੋਈ ਕੰਮ ਕਿਤੇ ਗਵਾ ਦਿੰਦਾ, ਤੁਹਾਨੂੰ ਪਤਾ ਨਹੀਂ ਲੱਗਦਾ, ਪਰ ਮੈਨੂੰ ਤੇ ਪਤਾ ਨਾ ਕਿ ਮੈਂ ਈਰਖਾ ਕਰ ਰਿਹਾ। ਮੈਂ ਆਪਣੇ ਆਪ ਤੋਂ ਕਿਵੇਂ ਛੁਪਾਵਾਂ, ਆਪਣੇ ਆਪ ਤੋਂ ਕਿਵੇਂ ਛੁਪਾਵਾਂ? ਮੈਂ ਤੁਹਾਡੀ ਚੋਰੀ ਕਰ ਲਈ, ਤੁਹਾਨੂੰ ਨਹੀਂ ਪਤਾ, ਤੁਸੀਂ ਮੇਰੇ ਨਾਲ ਉਸੇ ਤਰ੍ਹਾਂ ਹੀ ਬਿਹੇਵ ਕਰ ਰਹੇ ਹੋ, ਤੁਸੀਂ ਮੇਰੇ ਤੇ ਸ਼ੱਕ ਵੀ ਨਹੀਂ ਕੀਤਾ, ਪਰ ਮੈਨੂੰ ਤਾਂ ਪਤਾ ਨਾ ਕਿ ਮੈਂ ਚੋਰੀ ਕੀਤੀ। ਮੈਂ ਆਪਣੇ ਆਪ ਤੋਂ ਕਿਵੇਂ ਛੁਪਾਵਾਂ, ਆਪਣੇ ਆਪ ਤੋਂ ਕਿਵੇਂ ਛੁਪਾ ਲਓਗੇ? ਉਹ ਆਪਣਾ ਆਪਾ ਸਾਡਾ ਅੰਦਰ ਪ੍ਰਭੂ ਹੈ, ਉਹ ਸਭ ਕੁਛ ਜਾਣ ਰਿਹਾ। ਔਰ ਜੋ ਰੱਬੀ ਹੁਕਮ ਹੈ ਇਹਦੇ ਅੰਦਰ ਹਰ ਚੀਜ਼ ਵਾਚੀ ਜਾ ਰਹੀ ਹੈ ਕਿ ਕਿੱਥੇ ਕੀ ਹੋ ਰਿਹਾ, ਉਹਦੇ ਮੁਤਾਬਕ ਫਲ ਮਿਲ ਰਿਹਾ। ਤੁਸੀਂ ਜ਼ਮੀਨ ਦੇ ਅੰਦਰ ਜੌਂ ਬੀਜ ਆਏ ਤੇ ਗੁਆਂਢੀਆਂ ਨੇ ਪੁੱਛਿਆ ਵੀ ਕੀ ਬੀਜਿਆ, ਤੇ ਤੁਸੀਂ ਕਹਿ ਦਿੱਤਾ ਸੀ ਕਣਕ ਬੀਜੀ ਹੈ। ਹੁਣ ਗੁਆਂਢੀਆਂ ਨੂੰ ਤੇ ਤੁਸੀਂ ਕਣਕ ਕਹਿ ਦਿੱਤੀ ਹੈ, ਪਰ ਸਿਸਟਮ ਨੂੰ ਤੇ ਪਤਾ ਹੈ ਨਾ, ਜ਼ਮੀਨ ਨੂੰ ਤੇ ਪਤਾ ਹੈ ਨਾ ਮੇਰੇ ਵਿੱਚ ਜੌਂ ਬੀਜੇ ਨੇ। ਜ਼ਮੀਨ ਤੇ ਜੌਂ ਹੀ ਪੈਦਾ ਕਰੇਗੀ ਨਾ, ਤੇ ਜਦੋਂ ਜੌਂ ਪੈਦਾ ਹੋਣਗੇ ਤੇ ਤੁਹਾਡਾ ਝੂਠ ਫਿਰ ਉੱਭਰ ਜਾਣਾ। ਇਸ ਲਈ ਤੂੰ ਕਰਤਾ ਸਭ ਕੁਛ ਜਾਣਦਾ ਜੋ ਜੀਆਂ ਅੰਦਰ ਵਰਤੈ। ਹੇ ਪ੍ਰਭੂ ਤੂੰ ਜੀਆਂ ਦੇ ਅੰਦਰ ਦੇ ਵਲਵਲਿਆਂ ਨੂੰ ਜਾਣਦਾ। ਤੂੰ ਕਰਤਾ ਆਪ ਅਗਣਤ ਹੈ ਸਭ ਜਗ ਵਿੱਚ ਗਣਤ ਹੈ। ਸਭ ਜਗ ਇੱਥੇ ਥੋੜਾ ਜਿਹਾ ਰੁਕਾਂਗੇ, ਵਿੱਚ ਗਣਤ ਹੈ, ਵਿੱਚ ਨੂੰ ਗਣਤੇ ਨਾਲ ਜੋੜਨਾ ਹੈ। ਗਣਤ ਦਾ ਮਤਲਬ ਹੁੰਦਾ ਹੈ ਹੱਦ, ਚਿੰਤਾ, ਫਿਕਰ। ਤੂੰ ਕਰਤਾ ਆਪ ਅਗਣਤ ਹੈ, ਤੂੰ ਗਿਣਤੀਆਂ ਮਿਣਤੀਆਂ ਤੋਂ ਪਰੇ ਹੈ। ਸਭ ਜਗ ਵਿੱਚ ਗਣਤ ਹੈ, ਜਿਹੜਾ ਜਗਤ ਹੈ ਉਹ ਗਣਤ ਵਿੱਚ ਹੈ। ਹੁਣ ਜਿਹੜਾ ਮੈਂ ਹਾਂ ਨਾ, ਮੇਰੀ ਜ਼ਿੰਦਗੀ ਗਿਣਤੀ ਮਿਣਤੀ ਵਿੱਚ ਹੈ। ਮੇਰੇ ਸਵਾਸ ਗਿਣੇ ਜਾ ਸਕਦੇ ਨੇ, ਮੇਰੇ ਦਿਨ ਗਿਣੇ ਜਾ ਸਕਦੇ ਨੇ, ਮੇਰਾ ਵੇਟ ਨਾਪਿਆ ਜਾ ਸਕਦਾ ਹੈ। ਕੁਛ ਦਿਨ ਪਹਿਲਾਂ ਮੈਂ ਨਹੀਂ ਸਾਂ, ਹੁਣ ਹਾਂ, ਫਿਰ ਮੈਂ ਨਹੀਂ ਹੋਣਾ। ਮੇਰੀ ਪ੍ਰੋਪਰਟੀ ਗਿਣੀ ਜਾ ਸਕਦੀ, ਗਿਣਤੀ ਮਿਣਤੀ ਵਿੱਚ ਹੈ ਨਾ ਸਾਰਾ। ਰੱਬ ਅਣਗਿਣਤ ਹੈ, ਪਰ ਇੱਥੇ ਗਣਤ ਦਾ ਮਤਲਬ ਹੈ ਚਿੰਤਾ ਔਰ ਫਿਕਰ। ਤੂੰ ਕਰਤਾ ਆਪ ਅਗਣਤ ਹੈ ਕਿ ਹੇ ਪ੍ਰਭੂ ਤੂੰ ਘਾਟੇ ਵਾਧੇ ਦੀ ਚਿੰਤਾ ਤੂੰ ਪਰੇ ਹੈ, ਬੇਫਿਕਰ ਹੈ। ਸਭ ਜਗ ਵਿੱਚ ਗਣਤ ਹੈ, ਜਿਹੜਾ ਇਹ ਸੰਸਾਰ ਦਾ ਬੰਦਾ ਹੈ ਨਾ, ਇਹ ਚਿੰਤਾ ਔਰ ਫਿਕਰ ਦੇ ਵਿੱਚ ਪਿਆ ਰਹਿੰਦਾ। ਇਹਦੇ ਅੰਦਰ ਚਿੰਤਾ ਫਿਕਰ ਦੇ ਫੁਰਨੇ ਫੁਰਦੇ ਰਹਿੰਦੇ ਨੇ, ਪ੍ਰਭੂ ਦੇ ਅੰਦਰ ਕੋਈ ਐਸਾ ਫੁਰਨਾ ਨਹੀਂ ਫੁਰਦਾ।
सब कीता तेरा वर्तदा सब तेरी बनते। बनते दा मतलब बनत, प्रबंध, बनावट। जो कुछ हो रहा है उस तेरा कीता वर्त रहा है, तेरे हुक्म दे अंदर वर्त रहा है, सिस्टम दे अंदर वर्त रहा है। निक्के जे कण तो लैके पूरा ब्रह्मांड जेड़ा है वो रब्बी रजा सिस्टम दे विच तेरा कीता वर्त रहा है, हुक्म दे अंदर वर्त रहा है। सब तेरी बनते है, ते ए सारी तेरी बनाई हुई बनतर है, ए सारी बनाई तेरी सृष्टि है, ए सारा तेरा प्रबंध है। तू घट घट एक वर्तदा सच साहिब चलता है। घट घट का मतलब हर शरीर विच एक वर्तदा ना, मतलब तू इको ही वर्त रहा है, तू एक ही है और हर शरीर दे अंदर वर्त रहा है। सच साहिब चलता है ते तेरे ये जेड़े चरित्र ने खेल ने, ये अजीब खेल है। तू एक हुंदा हुआ भी अनेक जीवां दे विच अनेक है, ते एक है, ते एक हुंदा हुआ भी तू अनेक है। जिवें पानी समुद्र दे अंदर अनेक लहरां और बुलबुले उठ रही ने, पर पानी तो पानी है, हर लहर विच पानी है, हर बुलबुले विच पानी है, हर बूंद पानी है, हर शरीर विच ही तू है। तू एक जिंदगी का दरिया है, ते अजीब जन तेरे बुलबुले और तेरिया लहरा ने हर शरीर दे अंदर तू वर्त रहा है। ये सारा तेरा खेल है। सतगुरु नू मिले सो हर मिले, ना ही किसे परत है। सतगुरु नू मिले सो हर मिले। देखो साड़ी कितनी वड्डी एक समस्या का सोल्यूशन हुंदा है कि जेड़े गुरु नू मिल गए वह समझो रब नू मिल गए, जेड़े गुरु नू मिल गए वह रब नू मिल गए। हुण गुरु नू मिलना की है, गुरु की सोच विच अपनी सोच नू मिला देना। जिन्होंने अपनी सोच नू गुरु की सोच विच मिला दिता, समझ लो रब नू मिल गए। यही रब का मिलाप। हुण रब का मिलाप यह नहीं कि तुहाडे सामने रब बंदा बन के खलोएगा ते आण के कहेगा हां भी मंग की मंगना है, ऐसा नहीं है। सतगुर दे अंदर सतगुर दी सोच विच अपनी सोच नू मिला देण वाला मन लो रब नू मिल गया। ना ही किसे परतै, उन्हां नू फिर कोई परता नहीं सकिया। इत्थे कई विद्वाना ने अर्थ कीते ने ना ही किसे परते, किसे होर तो नहीं मिले। इत्थे परतै दा मतलब हुंदा है परताना, परतना, मुड़ना। जिवें कहिंदे ना हुण परत्या, तू परत्या, मुड़ जा, वापस आ जा। तां उहनां नूं कोई परता नहीं सकिया। उहनां नूं हरि वल्लों किसे ने नहीं परताया, उहनां दे अंदर कोई रोक नहीं पा सकिया। जो गुरु दे दसे राह ते तुरे ओह रब दे अंदर मिल गए, उन्हां नूं कोई परता नहीं सकिया, कोई रोक नहीं सकिया। उन्हां दी जिंदगी दे अंदर कोई रोक नहीं, दुनिया दी कोई ताकत उन्हां नूं रब विच मिलन तो नहीं रोक सकती जो गुरु नूं मिल गए, जिन्हां ने गुरमत आशे अनुसार जिंदगी जीवी। देखो किन्ना सौखा काम है कि मन बचन और कर्म करके गुरबाणी अनुसार जिंदगी जीनी है ते रब दे अंदर अपेद हो जाना है। यानी अपनी सोच नू गुरु दी सोच विच मिला देना ही रब नू पा लेना है। जे ये गल समझ आ जाए तो साड़ियां बहुत सारियां जिहड़ियां धार्मिक या साड़ियां मनौतां वालियां समस्यावां ने उन्हां दा सोल्यूशन हो सकता है। तो अज दी विचार असीं इत्थे समाप्त